हाँ जी, 15.3। हेलो। हेलो। सर हेलो। हाँ जी, हाँ जी। आवाज तो आ रही है सर, कोई बोल नहीं रहा जी। ओके। प्रदीप। हेलो। प्रदीप की आवाज़ नहीं आ रही, मुझे लगता। वेट कर। आवाज़ नहीं आ रही, चलो कोई और रीड कर लो। 15.3 तो। हेलो। कोई और रीड कर लो फिर। सर मैं वर्ड रीड कर रहा हाँ जी, हाँ जी, करो। हूँ। 15.3 तो स्टार्ट करना। हाँ जी। सेल्स एंड डिस्पोजल ऑफ स्टोर, राइट ऑफ लॉसेज ऑफ स्टोर, rules for the contamination and disposal of unserviceable or surplus stores, and for the maintenance, repairs, and condemnation of cycles in all departments of the Punjab state are incorporated as Annexure C and D of this chapter, respectively. The losses thereof, if any, will be written off by the competent authority on the basis of the recommendation of the board constituted under the rules contained in Annexure C and D. हाँ जी, ਕਹਿੰਦਾ ਹੁਣ ਕਈ ਵਾਰ ਕੋਈ ਜਿਹੜਾ ਸਟੋਰ ਹੁੰਦਾ ਹੈ, ਸਟੋਰ ਦੀ ਪਰਿਭਾਸ਼ਾ ਆਪਾਂ ਪਿੱਛੇ ਪੜ੍ਹ ਲਈ ਸੀ। ਸਟੋਰ ਜਿਹੜਾ ਹੁੰਦਾ ਹੈ ਉਹ ਅਨਸਰਵਿਸੇਬਲ ਹੋ ਜਾਂਦਾ ਹੈ ਜਾਂ ਕੰਡੈਮ ਕਰਨਾ ਹੁੰਦਾ ਹੈ। ਠੀਕ ਹੈ, ਮਤਲਬ ਕੰਡਮ ਕਰਨਾ ਹੁੰਦਾ ਸਟੋਰ, ਜਾਂ ਫਿਰ ਸਰਪਲਸ ਸਟੋਰ ਹੁੰਦਾ ਉਹ ਡਿਸਪੋਜ਼ ਕਰਨਾ ਹੁੰਦਾ। ਜਾਂ ਫਿਰ ਕਹਿੰਦੇ ਸਾਈਕਲ ਜਿਹੜੇ ਹੈਗੇ ਆ ਉਹਨਾਂ ਦੀ ਮੇਨਟੇਨੈਂਸ, ਰਿਪੇਅਰ ਜਾਂ ਉਹਨਾਂ ਦੀ ਕੰਡੈਮਨੇਸ਼ਨ ਹੁੰਦੀ ਹੈ ਕਿਸੇ ਵੀ ਡਿਪਾਰਟਮੈਂਟ 'ਚ ਪੰਜਾਬ ਸਰਕਾਰ ਦੀ, ਉਹ ਅਨੈਕਸ਼ਰ ਸੀ ਤੇ ਡੀ ਦੇ ਵਿੱਚ ਦਿੱਤਾ ਹੋਇਆ, ਰੂਲ ਦਿੱਤੇ ਹੋਏ ਆ। ਹੁਣ ਜ਼ਾਹਿਰ ਜੀ ਗੱਲ ਹੈ, ਜਦੋਂ ਸਟੋਰ ਹੈ ਡਿਸਪੋਜ਼ ਆਫ ਕੀਤਾ ਜਾਊਗਾ ਤਾਂ ਕੁਝ ਲਾਸ ਹੋਊਗਾ। ਠੀਕ ਹੈ, ਜਿਹੜਾ ਲਾਸ ਹੋਊਗਾ ਉਹਨੂੰ ਕੰਪੀਟੈਂਟ ਅਥਾਰਟੀ ਨੇ ਰਾਈਟ ਆਫ ਕਰ ਦੇਣਾ ਬੁੱਕਸ ਦੇ ਵਿੱਚੋਂ। ਠੀਕ ਹੈ, ਅਨੈਕਸ਼ਰ ਸੀ ਡੀ ਦੇਖਾਂਗੇ, ਉਹਦੇ ਵਿੱਚ ਬੋਰਡ ਬੈਠਦਾ ਹੁੰਦਾ ਹੈ, ਬੋਰਡ ਦੀ ਰეკਮੈਂਡੇਸ਼ਨ ਤੇ ਸਿਫਾਰਿਸ਼ ਤੇ ਲਾਸ ਆ ਜਿਹੜਾ ਰਾਈਟ ਆਫ ਹੋ ਜੂ। ਠੀਕ ਹੈ ਜੀ। ਹਾਂਜੀ, ਅੱਗੇ ਦੇਖੋ ਨੋਟ। The sale proceeds of unserviceable furniture in the official residence of governor should be credited
to the state revenues and not to the grant of the maintenance and repairs of the furniture in government houses. ਹਾਂਜੀ, ਹੁਣ ਅਨਸਰਵਿਸੇਬਲ ਫਰਨੀਚਰ ਹੈ, ਠੀਕ ਹੈ, ਗਵਰਨਰ ਦੇ ਜਿਹੜੇ ਰੈਜ਼ੀਡੈਂਸ ਹੈ ਅਫੀਸ਼ੀਅਲ, ਉਹਦੇ ਵਿੱਚ ਕੋਈ ਫਰਨੀਚਰ ਇਹੋ ਜਿਹਾ ਹੈ ਜਿਹੜਾ ਅਨਸਰਵਿਸੇਬਲ ਹੋ ਗਿਆ, ਉਹਦਾ ਹੁਣ ਕੋਈ ਯੂਜ਼ ਨਹੀਂ ਹੋ ਸਕਦਾ, ਨਾ ਹੀ ਉਹਨੂੰ ਠੀਕ ਕਰਾਇਆ ਜਾ ਸਕਦਾ, ਉਹਦੀ ਸੇਲ ਕਰਨੀ ਹੈ, ਠੀਕ ਹੈ। ਸੇਲ ਰੂਲਾਂ ਦੇ ਤਹਿਤ ਅਸੀਂ ਕਰਤੀ, ਉਹਦੇ ਤੋਂ ਕੁਝ ਪੈਸਾ ਆ ਗਿਆ, ਉਹ ਜਿਹੜਾ ਪੈਸਾ ਹੈ ਕਹਿੰਦੇ ਸਟੇਟ ਰੈਵਨਿਊ 'ਚ ਕ੍ਰੈਡਿਟ ਕਰ ਦੋ, ਠੀਕ ਹੈ। ਜਿਹੜੀ ਗ੍ਰਾਂਟ ਫॉर ਮੇਨਟੇਨੈਂਸ ਐਂਡ ਰਿਪੇਅਰ ਆਫ ਫਰਨੀਚਰ ਇਨ ਗਵਰਨਮੈਂਟ ਹਾਊਸ ਇੱਕ ਹੈਡ ਹੈ, ਵੀ ਉਹਦੇ ਵਿੱਚ ਨਹੀਂ ਪਾਉਣਾ ਹੈਗਾ, ਸਿੱਧਾ ਸਟੇਟ ਰੈਵਨਿਊ 'ਚ ਕ੍ਰੈਡਿਟ ਕਰ ਦੋਗੇ ਜੋ ਪੈਸਾ ਹੈ। ਉਹ ਤੋਂ ਬਾਅਦ ਦੇਖੋ ਜੀ, ਰਸੀਟ ਆਫ ਸਟੋਰਸ। All materials received should be examined, counted, measured, or weighed as the case may be. B. When delivery is taken, and they should be taken in charge of by a responsible government employee who should see that the quantities are correct and their quality good and record a certificate to this effect. The government employee receiving the stores should also be required to give a certificate that he has actually received the materials and recorded them in the appropriate stock register. ਹੁਣ ਅਸੀਂ ਜਿਹੜੀ ਗੱਲ ਕਰਾਂਗੇ ਰਸੀਟ ਆਫ ਸਟੋਰਸ ਦੀ ਗੱਲ ਕਰਾਂਗੇ। ਸਟੋਰ ਕੀ ਹੈ, ਸਾਡੇ ਕੋਲ ਕੋਈ ਮਟੀਰੀਅਲ ਹੁੰਦਾ ਹੈ ਨਾ, ਕੋਈ ਚੀਜ਼ ਹੁੰਦੀ ਹੈ, ਉਹਨੂੰ ਅਸੀਂ ਸਟੋਰ ਕਹਿ ਦਿੰਦੇ, ਠੀਕ ਹੈ। ਜਿਹੜਾ ਘਰਾਂ ਦੇ ਵਿੱਚ ਅਸੀਂ ਸਟੋਰ ਬਣਾਉਂਦੇ ਆ ਉਹ ਨਹੀਂ, ਸਟੋਰ ਇੱਥੇ ਕਿਸੇ ਮਟੀਰੀਅਲ ਨੂੰ ਕਿਹਾ ਗਿਆ, ਉਹਦੀ ਅਸੀਂ ਰਸੀਟ ਕਰਨੀ ਹੈ। ਦਫ਼ਤਰ ਦੇ ਵਿੱਚ ਜੇ ਕੁਝ ਆਉਂਦਾ ਹੈ, ਉਹਦੀ ਰਸੀਟ ਕਿਵੇਂ ਕਰਦੇ ਹੋ? ਤੁਸੀਂ ਚੈੱਕ ਕਰਦੇ ਹੋ, ਜਦੋਂ ਤੁਹਾਡੇ ਕੋਲ ਕੋਈ ਚਿੱਠੀ ਆਉਂਦੀ ਹੈ, ਤੁਸੀਂ ਚੈੱਕ ਕਰਦੇ ਹੋ ਵੀ ਸਾਡੇ ਦਫ਼ਤਰ ਨੂੰ ਸੰਬੋਧਿਤ ਹੈ ਕਿ ਨਹੀਂ, ਫਿਰ ਹੀ ਰਸੀਟ ਕਰੋਗੇ। ਜੇ ਉਹ ਸੰਬੋਧਿਤ ਉਤਲੇ ਦਫ਼ਤਰ ਨੂੰ ਹੈਗੇ, ਫਿਰ ਤੁਸੀਂ ਕਿਵੇਂ ਰਸੀਟ ਕਰੋਗੇ, ਜਾਂ ਕਿਸੇ ਹੋਰ ਆਫਿਸ ਨੂੰ ਹੈ, ਅਸੀਂ ਚੈੱਕ ਕਰਦੇ ਹਾਂ। ਸਿਮਿਲਰਲੀ ਜੇ ਸਾਡੇ ਕੋਲ ਕੋਈ ਸਮਾਨ ਆਊਗਾ, ਉਹ ਵੀ ਅਸੀਂ ਚੈੱਕ ਕਰਾਂਗੇ। ਕੋਈ ਪਲਾਂਟ ਐਂਡ ਮਸ਼ੀਨਰੀ ਆਈ ਹੈ ਤੁਹਾਡੇ ਕੋਲ, ਠੀਕ ਹੈ, ਕਾਗਜ਼ਾਂ 'ਚ ਲਿਖਿਆ ਵੀ ਉਹਦਾ 20 ਕਿਲੋ ਵੇਟ ਹੈ, ਤੁਸੀਂ ਵੇ ਕੀਤਾ ਉਹਦਾ 5 ਕਿਲੋ ਹੀ ਹੈ, ਮਤਲਬ ਜੋ ਕਾਗਜ਼ ਇਨਫੋਰਮੇਸ਼ਨ ਦਿੱਤੀ ਹੋਈ ਹੈ, ਤੁਸੀਂ ਉਹਨੂੰ ਕ੍ਰਾਸ ਚੈੱਕ ਕਰਨਾ, ਤੁਸੀਂ ਮਤਲਬ ਜਿਹਦੇ ਕੋਲ ਸਟੋਰ ਜਿਹੜਾ ਰਿਸੀਵ ਕਰ ਰਿਹਾ, ਐਗਜ਼ਾਮਿਨ ਕਰਨਾ ਹੈ ਵੀ ਸਹੀ ਹੈ, ਵਰਕਿੰਗ ਕੰਡੀਸ਼ਨ 'ਚ, ਕਾਊਂਟ ਕਰਨਾ ਜੇ ਕਾਊਂਟੇਬਲ ਹੈ ਕੁਛ, ਮੈਜਰ ਕਰਨਾ ਹੈ ਜੇਕਰ ਮੈਜਰ ਕਰਨ ਵਾਲੀ ਚੀਜ਼ ਹੈ, ਵੇ ਕਰੋਗੇ ਜੇ ਕੁਛ ਵੇ ਕਰਨ ਵਾਲੀ ਚੀਜ਼ ਹੈ, ਮਤਲਬ ਕਿ ਜੋ ਕਾਗਜ਼ ਦੇ ਵਿੱਚ ਲਿਖਿਆ ਹੈ ਉਹਨੂੰ ਤੁਸੀਂ ਵੈਰੀਫਾਈ ਕਰੋਗੇ, ਜੋ ਸਮਾਨ ਤੁਸੀਂ ਮੰਗਾਇਆ ਉਹਨੂੰ ਐਗਜ਼ਾਮਿਨ ਕਰੋਗੇ, ਠੀਕ ਹੈ ਨਾ। ਕੋਈ ਮਸ਼ੀਨ ਮੰਗਾਈ ਹੈ, ਕੋਈ ਕੰਮ ਲੈਣਾ ਉਹਦੇ ਤੋਂ, ਉਹ ਕੰਮ ਦਿੰਦੀ ਵੀ ਹੈ ਕਿ ਨਹੀਂ, ਉਹ ਦੇਖੋਗੇ ਤਾਂ ਹੈਗੇ, ਠੀਕ ਹੈ। ਜਦੋਂ ਡਿਲੀਵਰੀ ਲੈਣੀ ਹੈ, ਇਹ ਸਾਰੀਆਂ ਚੀਜ਼ਾਂ ਤੁਸੀਂ ਦੇਖਣੀਆਂ। ਜਦੋਂ ਡਿਲੀਵਰੀ ਲਓਗੇ, ਕੁਆਂਟਿਟੀ ਦਾ ਵੀ ਧਿਆਨ ਰੱਖਣਾ ਵੀ ਕਿੰਨੀ ਕੁਆਂਟਿਟੀ ਆ ਰਹੀ ਹੈ, ਹੋ ਸਕਦਾ 2 ਆ ਰਹੀ, ਹੋ ਸਕਦਾ 20 ਆ ਰਹੀ ਹੋਵੇ। ਕੁਆਲਿਟੀ ਦੇਖਣੀ ਹੈ ਸਹੀ ਹੈ ਕਿ ਨਹੀਂ, ਦੋਨੇ ਚੀਜ਼ਾਂ ਦੇਖ ਕੇ ਇੱਕ ਸਰਟੀਫਿਕੇਟ ਰਿਕਾਰਡ ਹੋਊਗਾ ਕਿ ਮੈਂ ਚੈੱਕ ਕਰ ਲਿਆ, ਮੇਰਾ ਨਾਮ ਹੈ, ਮੇਰਾ ਉਹਦਾ ਇਹ ਹੈ, ਮੇਰੇ ਕੋਲ ਆ ਸਟੋਰ ਆਇਆ ਸੀ, ਸਟੋਰ ਦਾ ਸਮਾਨ ਆਇਆ, ਮੈਂ ਚੈੱਕ ਕਰ ਲਿਆ, ਇਹਦੀ ਕੁਆਂਟਿਟੀ ਇੰਨੀ ਹੈ ਤੇ ਕੁਆਲਿਟੀ ਗੁੱਡ ਹੈ, ਤਸਦੀਕ ਕਰਦਾ ਹਾਂ। ਨਾਲ ਹੋਰ ਕੀ ਸਰਟੀਫਿਕੇਟ ਦੇਣਾ ਹੈ ਕਿ ਮੈਂ ਐਕਚੁਅਲੀ ਮਟੀਰੀਅਲ ਨੂੰ ਰਿਸੀਵ ਕੀਤਾ ਤੇ ਸਟਾਕ ਰਜਿਸਟਰ ਦੇ ਵਿੱਚ ਉਹਦਾ ਰਿਕਾਰਡ ਹੈ ਜਿਹੜਾ ਉਹ ਕਰ ਲਿਆ ਗਿਆ, ਚੜਾ ਦਿੱਤੇ ਗਏ ਸਟਾਕ ਰਜਿਸਟਰ 'ਚ। ਅੱਗੇ ਕੀ ਕਹਿੰਦੇ, ਹਾਂਜੀ ਸਰ ਬੀ। At the time of making payment, it should be seen that the rates paid are not in excess of those entered in the contract of agreement made for the supply of stores, and that suitable notes of payment are recorded against the indents and invoices concerned to prevent double payments. ਹਾਂਜੀ, ਜਦੋਂ ਪੇਮੈਂਟ ਕੀਤੀ ਜਾ ਰਹੀ ਹੈ, ਕੋਈ ਮੰਨ ਲਓ ਬਿੱਲ ਹੈ, ਬਿੱਲ ਦੀ ਪੇਮੈਂਟ ਕਰ ਰਹੇ ਹੋ ਤੁਸੀਂ,
ਪੇਮੈਂਟ ਜੇ ਕੀਤੀ ਜਾ ਰਹੀ ਹੈ ਉਹਦੇ ਵਿੱਚ ਕ੍ਰਾਸ ਚੈੱਕ ਜ਼ਰੂਰ ਕਰਨਾ ਵੀ ਜੋ ਇਹਨੇ ਰੇਟ ਲਾਇਆ ਹੈ ਤੇ ਜੋ ਅਸੀਂ ਐਗਰੀਮੈਂਟ 'ਚ ਰੇਟ ਕੀਤਾ ਹੋਇਆ ਹੈ ਕੀ ਉਹ ਬਰਾਬਰ ਨੇ, ਕੋਈ ਵੱਧ ਤਾਂ ਨਹੀਂ ਲਾ ਗਿਆ ਰੇਟ ਸਾਨੂੰ। ਉਹਨੂੰ ਦੇਖ ਕੇ ਹੀ ਪੇਮੈਂਟ ਜਿਹੜੀ ਕਰਨੀ ਹੈ। ਜਦੋਂ ਪੇਮੈਂਟ ਹੋ ਗਈ ਜਾਂ ਬਿੱਲ ਬਣਾ ਕੇ ਭੇਜਤਾ, ਉਦੋਂ ਤੁਸੀਂ ਜਿਹੜਾ ਇੰਡੈਂਟ ਜਾਂ ਇਨਵੋਇਸ ਤੁਹਾਡੇ ਕੋਲ ਹੈਗਾ ਰਿਕਾਰਡ 'ਚ ਉਹਦੇ ਤੇ ਨੋਟ ਦੇ ਦੋਗੇ, ਉਹਦੇ ਤੇ ਲਿਖ ਦੋਗੇ ਕਿ ਪੇਮੈਂਟ ਜਿਹੜੀ ਹੋ ਗਈ ਹੈ ਇਸ ਬਿੱਲ ਇਸ ਰਾਹੀਂ ਵਾਊਚਰ ਨੰਬਰ ਆ ਲੱਗ ਗਿਆ ਮਿਤੀ ਇੰਨੀ, ਠੀਕ ਹੈ। ਉਹ ਤੋਂ ਬਾਅਦ ਦੇਖੋ 15.4 ਕੈਪੀਟਲ ਹੈ। Sales to private persons of stores other than those which are found to have become obsolete and unserviceable are regulated by special rules and orders applicable to particular department. When stock materials are sold to the public or any other department or authority at their full value, a suitable percentage as determined by the competent authority should be added to the book value to cover charges on account of supervision, storage, and contingency. This addition may, however, be waived by the officer empowered to sanction the sale in the case of surplus stock, which in his opinion would otherwise be unsaleable. ਹਾਂਜੀ, ਹੁਣ ਸਟੋਰ ਨੂੰ ਕਿਸੇ ਪ੍ਰਾਈਵੇਟ ਪਰਸਨ ਨੂੰ ਸੇਲ ਕਰਨੇ ਆ, ਠੀਕ ਹੈ। ਕੋਈ ਐਸਾ ਸਟੋਰ ਜਿਹੜਾ ਆਬਸੋਲੀਟ ਜਾਂ ਅਨਸਰਵਿਸੇਬਲ ਹੋਵੇ ਉਹ ਤੋਂ ਬਗੈਰ, ਠੀਕ ਹੈ। ਐਬਸੋਲੂਟ ਲਿਖਿਆ ਹੋਇਆ ਨਾ, ਐਬਸੋਲੂਟ ਨਹੀਂ ਹੈਗਾ, ਇਹ ਆਬਸੋਲੀਟ ਹੈ। ਆਬਸੋਲੀਟ ਸਮਝਦੇ ਹੋ ਕੀ ਹੁੰਦਾ, ਪੁਰਾਣਾ ਹੋ ਗਿਆ ਹੋਵੇ। ਫਰਜ਼ ਕਰੋ ਤੁਹਾਡੇ ਕੋਲ ਕੰਪਿਊਟਰ ਪਿਆ, ਉਹ ਕੰਪਿਊਟਰ CRT ਮੋਨੀਟਰ ਵਾਲਾ ਹੈ, ਪੁਰਾਣਾ, ਉਹ ਜਿਹੜਾ ਸੈਲਰੌਨ ਪ੍ਰੋਸੈਸਰ ਦਾ ਆਇਆ ਕਰਦਾ ਸੀ ਪਹਿਲਾਂ, ਵਿੰਡੋ XP, ਉਹ ਤੁਹਾਡੇ ਕੋਲ ਕੰਡਮ ਹੋਵੇਗਾ, ਆਬਸੋਲੀਟ ਹੋ ਚੁੱਕਿਆ ਹੈ ਕਿਉਂਕਿ ਟੈਕਨੋਲੋਜੀ ਨਵੀਂ ਆ ਗਈ ਹੈ, ਲੈਪਟਾਪ ਚੱਲ ਗਏ ਆ ਜਾਂ ਡੈਸਕਟਾਪ ਹੈ ਜਿਹੜੇ i3 i5 i7 ਪ੍ਰੋਸੈਸਰ ਚੱਲ ਗਏ, 12ਵੀਂ 13ਵੀਂ ਜਨਰੇਸ਼ਨ ਚੱਲ, ਆਬਸੋਲੀਟ ਹੋ ਗਏ ਜਾਂ ਅਨਸਰਵਿਸੇਬਲ ਹੋ ਗਏ। ਬਈ ਉਹਦੇ ਵਿੱਚ ਹੁਣ ਹੋਰ ਕੁਛ ਤਬਦੀਲੀ ਨਹੀਂ ਆ ਸਕਦੀ, ਉਹ ਖਤਮ ਹੈ। ਇੱਕ ਚੀਜ਼ ਤੁਸੀਂ ਰਿਪੇਅਰ ਕਰਾ ਵਰਤ ਰਹੇ ਹੋ, ਹੁਣ ਉਹ ਖਤਮ ਹੋ ਗਈ, ਉਹ ਜਵਾਬ ਦੇਗੀ ਵੀ ਹੁਣ ਨਹੀਂ ਰਿਪੇਅਰ ਹੁੰਦੀ, ਅਨਸਰਵਿਸੇਬਲ। ਇਹਨਾਂ ਤੋਂ ਇਲਾਵਾ ਜੇ ਕੋਈ ਹੋਰ ਸਟੋਰ ਹੈ ਉਹਦੀ ਸੇਲ ਜੇ ਪ੍ਰਾਈਵੇਟ ਪਰਸਨ ਨੂੰ ਕਰਦੇ ਆ, ਉਹਦੇ ਜਿਹੜੇ ਰੂਲ ਹੈ ਡਿਪਾਰਟਮੈਂਟ ਵਾਈਜ਼ ਹੁੰਦੇ ਆ, ਉਹ ਡਿਪਾਰਟਮੈਂਟ ਆਪ ਬਣਾਉਂਦਾ। ਜਦੋਂ ਕੋਈ ਸਟਾਕ ਦਾ ਮਟੀਰੀਅਲ ਹੁੰਦਾ ਹੈ, ਸਟਾਕ ਪਿਆ ਤੁਹਾਡੇ ਕੋਲੇ, ਉਹ ਪਬਲਿਕ ਨੂੰ ਸੇਲ ਕਰਨਾ ਜਾਂ ਕਿਸੇ ਹੋਰ ਡਿਪਾਰਟਮੈਂਟ ਨੂੰ ਦੇਣਾ, ਤੁਸੀਂ ਉਹਦੀ ਜਿਹੜਾ ਉਹਦਾ ਮੁੱਲ ਹੈਗਾ ਤੁਹਾਡੇ ਕੋਲੇ ਸਟਾਕ 'ਚ ਪਿਆ ਹੈ ਨਾ, ਤੁਹਾਡੇ ਕੋਲੇ ਕਮਰੇ ਦੇ ਵਿੱਚ ਬੰਦ ਪਿਆ ਹੈ, ਉਹ ਤੁਸੀਂ ਵੇਚ ਰਹੇ ਹੋ ਪਬਲਿਕ ਨੂੰ ਜਾਂ ਕਿਸੇ ਹੋਰ ਡਿਪਾਰਟਮੈਂਟ ਨੂੰ ਦੇ ਰਹੇ ਹੋ, ਉਹਨਾਂ ਨੂੰ ਲੋੜ, ਉਹਨਾਂ ਨੇ ਮੰਗ ਲਿਆ, ਤੁਸੀਂ ਦੇ ਰਹੇ ਹੋ ਉਹਨਾਂ ਨੂੰ। ਹੁਣ ਅਸੀਂ ਉਹਦੀ ਫੁੱਲ ਵੈਲਿਊ ਲਵਾਂਗੇ, ਖਰਚਾ ਤਾਂ ਅਸੀਂ ਪਾਵਾਂਗੇ, ਠੀਕ ਹੈ ਨਾ। ਕੋਈ ਇੱਕ ਐਕਸ ਚੀਜ਼ ਖਰੀਦ ਰਿਹਾ 1000 ਰੁਪਏ ਦੀ ਸੀ, ਸਾਨੂੰ ਕੋਈ 80,000 ਰੁਪਇਆ ਉਹਨੂੰ ਖਰਚਾ ਪਾਵਾਂਗੇ ਪਲੱਸ। ਹੁਣ ਜਦੋਂ ਅਸੀਂ ਚੀਜ਼ ਖਰੀਦੀ ਸੀ ਉਹਨੂੰ ਲਿਆ ਕੇ ਵੀ ਤਾਂ ਰੱਖਿਆ, ਉਹਦੇ ਵਾਸਤੇ ਅਸੀਂ ਕੇਅਰ ਟੇਕਰ ਲਾਇਆ ਹੋਇਆ, ਇੱਕ ਉਹਨੂੰ ਤਨਖਾਹ ਦੇ ਰਹੇ ਹਾਂ, ਠੀਕ ਹੈ। ਉਹਦਾ ਕੁਝ ਖਰਚਾ ਬਣਦਾ, ਮੰਨ ਲਓ 10% ਸੁਪਰਵੀਜ਼ਨ ਚਾਰजेस ਬਣ ਗਏ ਜਾਂ ਸਟੋਰੇਜ ਚਾਰजेस ਬਣ ਗਏ 10%, ਉਹ ਅਸੀਂ ਵਿੱਚ ਪਾਵਾਂਗੇ, ਠੀਕ ਹੈ। ਪਰ ਕਈ ਵਾਰ ਕੀ ਹੁੰਦਾ ਕਿ ਸਰਪਲਸ ਸਟਾਕ ਹੁੰਦਾ, ਵੀ ਸਾਨੂੰ ਲੱਗਦਾ ਵੀ ਹੋ ਸਕਦਾ ਖਰਾਬ ਨਾ ਹੋ ਜੇ ਜਾਂ ਇਹਦਾ ਕੋਈ ਯੂਜ਼ ਨਹੀਂ ਆ ਸਕਦਾ ਫਿਊਚਰ 'ਚ, ਉਹਦੇ ਤੇ ਇਹ ਕੰਪੀਟੈਂਟ ਅਥਾਰਟੀ ਹੈ ਜਿਹੜੀ ਉਹ ਵੇਵ ਵੀ ਕਰ ਸਕਦੀ ਹੈ ਨਾ। ਕਿਉਂਕਿ ਇਹ ਦੇਖੋ ਵੀ ਜੇ ਸਾਨੂੰ 1000 ਦੀ ਕੋਈ ਚੀਜ਼ ਅਸੀਂ ਵੇਚ ਰਹੇ ਹਾਂ, ਜੇ ਓਪਨ ਮਾਰਕੀਟ 'ਚ ਵੀ 1000 ਰੁਪਏ ਦੀ ਮਿਲ ਰਹੀ ਹੈ ਤਾਂ ਅਗਲਾ ਕਿਉਂ ਲਊਗਾ ਸਾਡੇ ਤੋਂ 1200 ਰੁਪਏ ਦੀ, ਉਹ ਓਪਨ ਮਾਰਕੀਟ 'ਚ 1000 ਰੁਪਏ ਦੀ ਲੈ ਲੂਗਾ, ਹੈ ਨਾ। ਸਾਡੇ ਕੋਲ 1000 ਰੁਪਏ ਦੀ ਹੈ, 200 ਰੁਪਏ ਅਸੀਂ ਚਾਰजेस ਲਾਤੇ, ਸੁਪਰਵੀਜ਼ਨ ਚਾਰजेस, ਸਟੋਰੇਜ ਚਾਰजेस, ਫਿਰ ਸਾਡੇ ਤੋਂ ਕਿਉਂ ਲਊਗਾ ਅਗਲਾ, ਅਗਲਾ ਕਹੂਗਾ ਮਾਰਕੀਟ 'ਚ ਲੈ ਲੂੰਗਾ, ਐਡੀ ਕੀ ਗੱਲ ਹੋਈ। ਤਾਂ ਉੱਥੇ ਜੇ ਸਾਨੂੰ ਲੱਗਦਾ ਵੀ ਇਹ ਪਿਆ ਪਿਆ ਖਰਾਬ ਨਾ ਹੋ ਜਾਏ ਕਿਤੇ ਜਾਂ ਇਹਦੀ ਮੁੜ ਕੇ ਸੇਲ ਨਹੀਂ ਹੋ ਸਕਦੀ, ਤਾਂ ਉੱਥੇ ਵੇਵ ਵੀ ਕਰ ਸਕਦਾ, 200 ਰੁਪਏ 1000 ਰੁਪਏ 'ਚ ਵੀ ਦੇ ਸਕਦਾ। ਉਹ ਤੋਂ ਬਾਅਦ ਦੇਖੋ ਜੀ, ਇਸ਼ੂ ਆਫ ਸਟੋਰਸ 15.5। When materials are issued from stock for departmental use, manufacture, or sale extra, the government employee in charge of the store should see that
an indent in PFR Form 20 has been made by a properly authorized person, examine it carefully with reference to the order or instructions for the issue of stores and sign it. After making suitable alternation under his stated initials in the description and quality of materials, if he is unable to comply with the requisition in full, he should then prepare and sign the form of invoice attached to the indent according to the supply actually made. The indent should be returned at once to the requesting government employee for signature. When materials are issued, a written acknowledgement should be obtained from the person to whom they are ordered to be delivered or dispatched, or from his duly authorized agent. In case of stores issued to a contractor, the cost of which is recoverable from him, the acknowledgement should give full particulars of the materials issued, including the recovery rates and the total value chargeable to the contractor. ਹੂੰ ਹੁਣ ਇੱਥੇ ਕੀ ਹੈ, ਦੇਖੋ ਇਸ਼ੂ ਆਫ ਸਟੋਰ ਹੈ। ਜਦੋਂ ਅਸੀਂ ਸਟੋਰ ਇਸ਼ੂ ਕਰਦੇ ਹਾਂ, ਕੋਈ ਵੀ ਸਟਾਕ 'ਚੋਂ ਸਮਾਨ ਇਸ਼ੂ ਕਰਦੇ ਹਾਂ, ਹੋ ਸਕਦਾ ਅਸੀਂ ਕੰਟਰੈਕਟਰ ਨੂੰ ਇਸ਼ੂ ਕਰਦੇ ਹੋਂ, ਹੋ ਸਕਦਾ ਵੀ ਅਸੀਂ ਕੋਈ ਕੰਮ ਕਰਵਾ ਰਹੇ ਹਾਂ, ਵਰਕ ਕਰਵਾ ਰਹੇ ਹਾਂ, ਠੀਕ ਹੈ, ਅਸੀਂ ਠੇਕਾ ਦਿੱਤਾ ਕਿਸੇ ਨੂੰ, ਉਹਨੂੰ ਕਹਿਤਾ ਵੀ ਕੋਈ ਨਹੀਂ, ਤੈਨੂੰ ਸੀਮੈਂਟ ਵਗੈਰਾ, ਰੇਤਾ ਵਗੈਰਾ ਅਸੀਂ ਪ੍ਰੋਵਾਈਡ ਕਰਾਂਗੇ, ਜਾਂ ਸਰੀਆ ਵਗੈਰਾ, ਸਟੀਲ ਵਗੈਰਾ ਅਸੀਂ ਪ੍ਰੋਵਾਈਡ ਕਰਾਂਗੇ। ਤਾਂ ਉੱਥੇ ਅਗਲਾ ਸਾਨੂੰ ਭੇਜੂਗਾ ਵੀ ਆਹ ਚੀਜ਼ ਮੈਨੂੰ ਚਾਹੀਦੀ ਹੈ, ਤੁਸੀਂ ਉਹਨੂੰ, ਉਹ ਕੀ ਕਰੂਗਾ, ਇੰਡੈਂਟ ਭਰ ਕੇ ਭੇਜ ਦੂਗਾ। ਜਾਂ ਕੋਈ ਵੀ ਹੈ, ਕੋਈ ਵੀ ਡਿਪਾਰਟਮੈਂਟਲ ਯੂਜ਼ ਵਾਸਤੇ ਕੁਛ ਚੀਜ਼ ਚਾਹੀਦੀ ਹੈ, ਉਹ ਤੁਹਾਨੂੰ ਇੰਡੈਂਟ ਭਰ ਕੇ ਭੇਜ ਦੂਗਾ, ਮਤਲਬ ਇੱਕ ਫਾਰਮ ਭਰ ਕੇ ਭੇਜ ਦੂਗਾ ਵੀ ਆਹ ਚੀਜ਼ਾਂ ਮੈਨੂੰ ਇੰਨੀ ਇੰਨੀ ਕੁਆਂਟਿਟੀ ਚਾਹੀਦੀਆਂ ਹੈ ਨਾ। ਤੁਹਾਨੂੰ ਸਟੇਸ਼ਨਰੀ ਚਾਹੀਦੀ, ਤੁਸੀਂ ਕੀ ਕਰਦੇ ਹੋ, ਰਿਮ ਚਾਹੀਦੇ A4 ਰਿਮ ਸਾਨੂੰ 5 ਚਾਹੀਦੇ, ਲੀਗਲ ਰਿਮ ਸਾਨੂੰ 6 ਚਾਹੀਦੇ ਆ, ਠੀਕ ਹੈ, ਆਲ ਪੈਨਸ ਚਾਹੀਦੀਆਂ, ਥੰਬ ਪੈਨਸ ਚਾਹੀਦੀਆਂ, ਜਾਂ ਸਾਨੂੰ ਮਾਰਕਰ ਚਾਹੀਦੇ ਆ, ਜਾਂ ਫਿਰ ਸਟੈਪਲਰ ਚਾਹੀਦੇ ਆ, ਸਟੈਪਲਰ ਪੈਨਸ ਚਾਹੀਦੀਆਂ, ਅਸੀਂ ਇੱਕ ਇੰਡੈਂਟ ਬਣਾ ਦਿੰਦੇ ਹੁੰਦੇ ਹਾਂ। ਐਵੇਂ ਹੀ ਜਿਹਨੂੰ ਚੀਜ਼ ਚਾਹੀਦੀ ਹੁੰਦੀ ਹੈ, ਉਹ ਸਟੋਰ ਜਿਹੜਾ ਸਟੋਰ ਦਾ ਕੇਅਰ ਟੇਕਰ ਹੁੰਦਾ, ਉਹਨੂੰ ਲਿਖ ਦਿੰਦਾ ਵੀ ਆਹ ਚੀਜ਼ਾਂ ਮੈਨੂੰ ਚਾਹੀਦੀਆਂ, ਠੀਕ ਹੈ। ਆਥੋਰਾਈਜ਼ਡ ਸਿਗਨੇਟਰੀ ਉਹ ਚੈੱਕ ਕਰਦਾ, ਕੇਅਰ ਟੇਕਰ ਕੀ ਚੈੱਕ ਕਰਦਾ ਵੀ ਕੰਪੀਟੈਂਟ ਹੈਗਾ ਇਹ, ਵੀ ਪ੍ਰਵਾਨ ਕਰਵਾਇਆ ਇਹਨੇ, ਪ੍ਰਵਾਨ। ਜਦੋਂ ਉਹਨੂੰ ਉਹ ਸਾਰਾ ਕੁਝ ਠੀਕ ਲੱਗਦਾ, ਉਹਨੂੰ ਉਹਦੇ ਕੋਲ ਜਿਹੜੀ ਜਿਹੜੀ ਚੀਜ਼ਾਂ ਪਈਆਂ ਹੁੰਦੀਆਂ, ਉਹ 'ਤੇ ਟਿਕ ਲਾ ਕੇ, ਠੀਕ ਹੈ, ਉਹਦੀ ਇੱਕ ਰਿਸੀਵਿੰਗ ਬਣਾ ਕੇ, ਉਹ ਕੀ ਕਰਦਾ, ਸਮਾਨ ਇਸ਼ੂ ਕਰ ਦਿੰਦਾ ਅਤੇ ਭੇਜ ਦਿੰਦਾ। ਉਹ ਕਹਿ ਦਿੰਦਾ ਵੀ ਤੁਹਾਡੀ 10 ਚੀਜ਼ਾਂ ਤੋਂ ਆਹ 7 ਚੀਜ਼ਾਂ ਮੇਰੇ ਕੋਲ ਅਵੇਲੇਬਲ ਹੈ, ਆਹ 7 ਦੀ ਲਿਸਟ ਬਣਾਤੀ ਮੈਂ, ਇੰਨਾ ਇਹਦਾ ਰੇਟ ਲੱਗ ਗਿਆ, ਅਤੇ ਤੂੰ ਮੈਨੂੰ ਰਿਸੀਵਿੰਗ ਦੇ ਦੇ, ਉਹਦੇ 'ਤੇ ਰਿਸੀਵਿੰਗ ਲੈ ਲੈਂਦਾ ਬਸ। ਐਂ ਸਟੋਰ ਇਸ਼ੂ ਹੁੰਦਾ, ਸਿੰਪਲ ਜਿਹਾ ਫੰਡਾ, ਠੀਕ ਹੈ। ਹਾਂਜੀ, ਅੱਗੇ ਦੇਖੋ 15.6 ਟ੍ਰਾਂਸਫਰ ਆਫ ਚਾਰਜ ਆਫ ਸਟੋਰ। Special attention should be paid by a government employee in charge of stores to ensure that in cases of transfer, the stores in his charge are made over correctly to his successor and proper receipt taken from him. This is necessary in order to fix responsibility for the loss of stores on the particular person accordingly. When a government employee in direct charge of stores makes overcharge to another government employee, a joint transfer report accompanied by the receiving government employee's receipt for the stores which have been in the custody of the received government employee should be submitted to the next higher authority. If the relieving government employee fails to bring to notice within a reasonable period any deficiency or defect in stores taken over from his predecessor, he will be held responsible for the same, both as the quantity and quality, as far as he was in a position to ascertain it. Every departmental officer is bound to take over charge of departmental stores which, from the death or departure of the person lately in charge or from any other cause, may be left at or near his station without adequate protection. ਹੁਣ ਕੀ ਕਹਿੰਦੇ ਆ, ਟ੍ਰਾਂਸਫਰ ਆਫ ਚਾਰਜ। ਸਟੋਰ ਹੈਗਾ, ਸਟੋਰ ਸਾਂਭ ਰਿਹਾ ਕੋਈ, ਹੁਣ ਉਹ ਜਿਹੜਾ ਬੰਦਾ ਸਟੋਰ ਸਾਂਭ ਰਿਹਾ ਸੀ, ਕੇਅਰ ਟੇਕਰ ਸੀ, ਉਹਦੀ ਥਾਂ 'ਤੇ ਕੋਈ ਹੋਰ ਬੰਦਾ ਆ ਗਿਆ, ਉਹਦੀ ਬਦਲੀ ਹੋ ਗਈ। ਜਿਹੜਾ ਬੰਦਾ ਚਾਰਜ ਛੱਡ ਰਿਹਾ, ਜਿਹੜਾ ਬੰਦਾ ਚਾਰਜ ਲੈ ਰਿਹਾ, ਦੋਨੇ ਕੀ ਕਰਨਗੇ, ਬਹਿ ਕੇ
ਸਾਰਾ ਦੇਖਣਗੇ ਵੀ ਹਾਂ 1 ਤੋਂ ਲੈ ਕੇ 100 ਤੱਕ ਜੇ ਸਮਾਨ ਹੈਗਾ ਸਾਰੇ ਦੀ ਗਿਣਤੀ ਕਰ ਲੈਣਗੇ, ਚੈੱਕ ਕਰਨਾ ਹੈ ਨਾ, ਹੈਂਡ ਓਵਰ ਕਰ ਦੇਣਾ ਚਾਰਜ। ਇੱਕ ਨੇ ਲੈ ਲੈਣਾ, ਇੱਕ ਨੇ ਚਾਰਜ ਦੇ ਦੇਣਾ। ਉਹਦੀ ਇੱਕ ਜੁਆਇੰਟ ਰਿਪੋਰਟ ਬਣ ਜੂਗੀ ਕਿ ਹਾਂ ਮੈਂ ਚਾਰਜ ਲੈ ਰਿਹਾ, ਮੈਂ ਚਾਰਜ ਦੇ ਰਿਹਾ, ਆਹ ਚੀਜ਼ਾਂ ਮੈਂ ਚਾਰਜ ਲੈ ਰਿਹਾ। ਠੀਕ ਹੈ। ਹੋ ਸਕਦਾ ਹੈ ਵੀ ਸਾਰੀਆਂ ਚੀਜ਼ਾਂ ਕੁਆਲਿਟੀ ਵਾਈਜ਼ ਨਾ ਚੈੱਕ ਕਰ ਪਾਵੇ, ਕੁਆਂਟੀਟੀ ਵਾਈਜ਼ ਨਾ ਚੈੱਕ ਕਰ ਪਾਵੇ। ਚਾਰਜ ਲੈਣ ਤੋਂ ਬਾਅਦ ਉਹਦੇ ਕੋਲ ਕੁਝ ਸਮਾਂ ਹੋਊਗਾ, ਰੀਜ਼ਨੇਬਲ ਟਾਈਮ ਹੋਊਗਾ, ਜਿਹਦੇ ਵਿੱਚ ਉਹ ਸਟਾਕ ਵਗੈਰਾ ਸਾਰਾ ਚੈੱਕ ਕਰ ਲਿਆ। ਠੀਕ ਹੈ। ਜਦੋਂ ਸਟਾਕ ਵਗੈਰਾ ਚੈੱਕ ਕਰ ਲਿਆ ਤਾਂ ਉਹਨੇ ਜੇ ਕੋਈ ਉਹਨੂੰ ਲੱਗਦਾ ਵੀ ਕਮੀ ਪੇਸ਼ੀ ਹੈਗੀ ਹੈ ਕੁਆਲਿਟੀ ਦੀ ਜਾਂ ਕੁਆਂਟੀਟੀ ਦੀ, ਉਹ ਹਾਇਰ ਅਥਾਰਟੀ ਦੇ ਸਾਹਮਣੇ ਲੈ ਕੇ ਆਉਣੀ ਹੈ। ਕਿਉਂਕਿ ਜੇ ਰੀਜ਼ਨੇਬਲ ਟਾਈਮ 'ਚ ਉਹਨੇ ਦੱਸਤਾ ਫਿਰ ਤਾਂ ਇਹ ਮੰਨ ਲਿਆ ਜਾਊਗਾ ਵੀ ਪੁਰਾਣੇ ਦੀ ਗਲਤੀ ਹੈ। ਜੇ ਉਹ ਨਹੀਂ ਦੱਸ ਸਕਿਆ, ਅੱਜ ਤੋਂ 5 ਸਾਲ ਬਾਅਦ ਪਤਾ ਚੱਲਦਾ, ਫਿਰ ਉਹ ਜਿਹੜਾ ਮੌਜੂਦਾ ਹੋਊਗਾ ਉਸ ਦੀ ਗਲਤੀ ਮੰਨ ਲਈ ਜਾਊਗੀ, ਕਿਉਂਕਿ ਉਹ ਦੇਖ ਸਕਦਾ ਸੀ। ਤਾਂ ਥੋੜੀ ਜਿਹੀ ਇੱਕ ਲਾਇਬਿਲਿਟੀ ਜੇ ਹੁੰਦੀ ਹੈ ਇਹ ਡਿਪਾਰਟਮੈਂਟਲ ਆਫਿਸਰ ਦੀ, ਜਿਹਦੇ ਕੋਲੇ ਸਟੋਰ ਆਉਂਦਾ, ਬਈ ਉਹਨੇ ਚੀਜ਼ਾਂ ਚੈੱਕ ਕਰਨੀਆਂ ਹੁੰਦੀਆਂ। ਕਈ ਵਾਰ ਉਸਦਾ ਘੱਟ ਵੀ ਹੋਵੇ, ਕੀ ਪਤਾ ਲੱਗਦਾ ਹੁਣ। ਦੂਜੀ ਗੱਲ ਕਹਿੰਦੇ ਆ ਕਿ ਕਈ ਵਾਰ ਕੀ ਹੁੰਦਾ ਹੈ, ਇੱਕ ਮੰਨ ਲਓ ਕੇਅਰ ਟੇਕਰ ਹੁੰਦਾ ਨੇੜੇ ਦੇ ਦਫ਼ਤਰ 'ਚ, ਦੂਜੇ 'ਚ ਇੱਕ ਹੋਰ ਕੇਅਰ ਟੇਕਰ ਹੁੰਦਾ ਹੈ, ਇੱਕ ਦੀ ਅਚਾਨਕ ਕੋਈ ਮੌਤ ਹੋ ਜਾਂਦੀ ਹੈ ਮੰਨ ਲਓ, ਜੋ ਛੱਡ ਜਾਂਦਾ ਹੈ। ਹੁਣ ਉਹ ਸਟੋਰ ਹੈ ਜਿਹੜਾ, ਉਹਦਾ ਕੋਈ ਵਾਲੀ ਵਾਰਸ ਹੈ ਨਹੀਂ, ਤਾਂ ਜਿਹੜਾ ਡਿਪਾਰਟਮੈਂਟਲ ਅਫਸਰ ਹੋਊਗਾ, ਜਾਂ ਤਾਂ ਉਹਦਾ ਸੀਨੀਅਰ ਜਿਹੜਾ ਹੋਊਗਾ ਉਹ ਜੀ ਉੱਥੇ ਬੈਠਾ, ਜਾਂ ਫਿਰ ਨੇੜਲੇ ਅਫਸਰ ਦਾ ਨੇੜਲੇ ਜਿਹੜਾ ਦਫ਼ਤਰ ਹੋਊਗਾ ਉਹ, ਜਾਂ ਫਿਰ ਜਿਹੜਾ ਉੱਪਰਲਾ ਡਿਸਟ੍ਰਿਕਟ ਵਾਲਾ, ਮੰਨ ਲਓ ਫੀਲਡ 'ਚ ਹੈ ਕੋਈ ਡਿਸਟ੍ਰਿਕਟ ਵਾਲਾ ਦਫ਼ਤਰ ਹੋਇਆ, ਉਹ ਮਤਲਬ ਉਹਨੂੰ ਚਾਰਜ ਲੈਣਾ ਪਊਗਾ ਨਾਲ ਦੀ ਨਾਲ। ਠੀਕ ਹੈ। ਸਟੋਰ ਨੂੰ ਐਂ ਨਹੀਂ ਛੱਡ ਸਕਦੇ ਤੁਸੀਂ ਬਿਨਾਂ ਵਾਲੀ ਵਾਰਸ ਤੋਂ। ਹਾਂਜੀ, ਅੱਗੇ ਆ ਜਾਓ, ਕਸਟਡੀ ਐਂਡ ਅਕਾਊਂਟ ਆਫ ਸਟੋਰਸ। The head of an office or any other officer entrusted with stores of any kind should take special care for arranging for their safe custody, for keeping them in a good and efficient condition, and for protecting them from loss, damage, or deterioration. Suitable accommodation should be provided more particularly for valuable and combustible stores. He should maintain suitable account and inventories and prepare correct returns in respect of the stores in his charge with a view to preventing losses through theft, accident, fraud, or otherwise, and to make it possible at any time to check the actual balance with the book balance and the payment made to suppliers extra. For securing this object, it is important that all quantities received in or issued from stores are entered in the stock account strictly in accordance with the rules and in the order of occurrence on the date of transaction take place, so that it should be possible at any time to check the actual balance with the book balance. ਹਾਂਜੀ, ਹੁਣ ਗੱਲ ਚੱਲ ਰਹੀ ਹੈ ਕਸਟਡੀ ਐਂਡ ਅਕਾਊਂਟ ਆਫ ਸਟੋਰ ਦੀ। ਦੇਖੋ, ਕਸਟਡੀ ਦਾ ਮਤਲਬ ਸਟੋਰ ਕਿਹਦੇ ਹਵਾਲੇ ਹੈ, ਕੀ ਕਰਨਾ ਉਹਦਾ, ਕੀ ਗੱਲਬਾਤ ਹੈ। ਅਕਾਊਂਟਸ ਮਤਲਬ ਸਟੋਰ ਦਾ ਲੇਖਾ ਜੋਖਾ ਕਿਵੇਂ ਰੱਖਣਾ ਹੈ। ਲੇਖਾ ਜੋਖਾ ਮਤਲਬ ਕੋਈ ਚੀਜ਼ ਆਊਗੀ ਰਿਸੀਵਿੰਗ 'ਚ ਰਸੀਟ 'ਚ ਪਾ ਦਾਂਗੇ, ਰਸੀਟ ਰਜਿਸਟਰ 'ਚ। ਕੋਈ ਜਾਊਗੀ ਤਾਂ ਅਸੀਂ ਉਹਨੂੰ ਰਵਾਨਗੀ ਵਾਲੇ ਰਜਿਸਟਰ 'ਚ ਪਾਵਾਂਗੇ, ਹੈ ਨਾ। ਐਂ ਕਰਕੇ ਆਪਾਂ ਦੇਖਾਂਗੇ, ਕਰਾਂਗੇ। ਜੇ ਇਸ਼ੂ ਕਰਨੀ ਹੈ, ਇਸ਼ੂ ਵਾਲੇ ਰਜਿਸਟਰ 'ਚ ਪਾਵਾਂਗੇ ਵੀ ਆਹ ਚੀਜ਼ ਇਸ਼ੂ ਹੋ ਗਈ। ਜੇ ਡਿਸਪੋਜ਼ ਕਰਤੀ ਤਾਂ ਉਹਦੀ ਉਸ ਹਿਸਾਬ ਨਾਲ ਦੇਖਾਂਗੇ। ਠੀਕ ਹੈ। 15.7 ਕਹਿੰਦਾ ਹੈਡ ਆਫ ਐਨ ਆਫਿਸ, ਜਾਂ ਫਿਰ ਕੋਈ ਐਸਾ ਅਫਸਰ ਜਿਹਦੇ ਕੋਲੇ ਸਟੋਰ ਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ, ਉਹਨੇ ਸਟੋਰ ਦੀ ਸੇਫ ਕਸਟਡੀ ਲਈ ਪੂਰੇ ਉਪਰਾਲੇ ਕਰਨੇ। ਸੇਫ ਕਸਟਡੀ ਕਿਵੇਂ ਹੋਊਗੀ? ਬਈ ਕਈ ਵਾਰ ਕੋਈ ਚੀਜ਼ ਪਾਣੀ ਨਾਲ ਖਰਾਬ ਹੋਣ ਵਾਲੀ ਹੁੰਦੀ ਹੈ, ਸਲਾਬ ਨਾਲ ਖਰਾਬ ਹੋਣ ਵਾਲੀ ਹੁੰਦੀ ਹੈ, ਜਾਂ ਹਵਾ ਨਾਲ ਖਰਾਬ ਹੋਣ ਵਾਲੀ ਹੁੰਦੀ ਹੈ, ਜਾਂ ਕੋਈ ਰੋਡੈਂਟਸ ਤੋਂ ਬਚਾਉਣਾ ਹੁੰਦਾ ਹੈ ਨਾ, ਤਾਂ ਉਹਦਾ ਬਚਾਅ ਰੱਖਣਾ। ਜਿਵੇਂ ਘਰੇ ਸਮਾਨ ਪਿਆ ਹੁੰਦਾ ਆਪਾਂ ਬਚਾਅ ਰੱਖਦੇ ਹਾਂ ਨਾ, ਕੋਈ ਲੱਕੜ ਦੀ ਚੀਜ਼ ਹੈ ਆਪਾਂ ਟਰਮਾਈਟ ਤੋਂ ਬਚਾਅ ਰੱਖਦੇ ਹਾਂ, ਦਵਾਈ ਛਿੜਕਦੇ ਹਾਂ। ਕੋਈ ਲੋਹੇ ਦੀ ਚੀਜ਼ ਆਪਾਂ ਰਸਟ ਤੋਂ ਬਚਾਅ ਰੱਖਦੇ ਹਾਂ, ਪੇਂਟ ਕਰਦੇ ਹਾਂ। ਠੀਕ ਹੈ। ਤਾਂ ਕਹਿੰਦੇ ਬਚਾਅ ਰੱਖਣ ਲਈ ਪੂਰੇ ਉਪਰਾਲੇ ਕਰਨੇ, ਚਾਹੇ ਹੈਡ ਆਫ ਆਫਿਸ ਹੈ ਜਾਂ ਫਿਰ ਕੋਈ ਵੀ ਐਸਾ ਅਫਸਰ ਜਿਹਦੇ ਕੋਲੇ ਸਟੋਰ ਦੀ ਜ਼ਿੰਮੇਵਾਰੀ ਜਿਹਨੂੰ ਦਿੱਤੀ ਹੋਈ ਹੈ। ਹੋਰ ਕੀ ਕਰਨਾ? ਗੁੱਡ ਐਂਡ ਐਫੀਸ਼ੀਐਂਟ ਕੰਡੀਸ਼ਨ 'ਚ ਰੱਖਣਾ ਹੈ ਸਟੋਰ। ਠੀਕ ਹੈ। ਤਾਂ ਕਿ ਉਹਨਾਂ ਦਾ ਕੋਈ ਲਾਸ ਨਾ ਹੋਵੇ, ਡੈਮੇਜ ਨਾ ਹੋਵੇ, ਜਾਂ ਡਿਟੀਰੀਓਰੇਸ਼ਨ ਨਾ ਹੋਵੇ। ਡਿਟੀਰੀਓਰੇਸ਼ਨ ਕੀ ਹੁੰਦਾ?
ਹਾਲਤ ਖਰਾਬ ਹੋਣੀ। ਠੀਕ ਹੈ। ਹੁਣ ਤੁਸੀਂ ਮੰਨ ਲਓ ਤੁਹਾਡੇ ਕੋਲ ਕੋਈ ਅਲਮਾਰੀ ਪਈ ਹੈ, ਠੀਕ ਹੈ, ਉਹ ਪਈ ਹੈ, ਉਹਨੂੰ ਰਸਟ ਹੋਈ ਜਾਂਦੀ ਹੈ, ਉਹਦੀ ਲੱਗੀ ਜਾਂਦੀ ਹੈ, ਜੰਗ ਲੱਗੀ ਜਾਂਦੀ ਹੈ, ਜਰ ਲੱਗ ਲੱਗ ਉਹਦਾ ਬੁਰਾ ਹਾਲ ਹੋ ਗਿਆ, ਹੈਂਡਲ ਟੁੱਟਿਆ ਗਿਆ, ਮਤਲਬ ਧਿਆਨ ਨਹੀਂ ਰੱਖਿਆ, ਡਿਟੀਰੀਓਰੇਟ ਹੋ ਗਈ ਉਹਦੀ ਕੰਡੀਸ਼ਨ। ਜੇ ਸਮੇਂ ਸਿਰ ਪੇਂਟ ਕਰਾਈ ਹੁੰਦੀ, ਠੀਕ ਹੈ, ਜਾਂ ਫਿਰ ਹੋਰ ਉਹਤੇ ਆਇਲ ਵਗੈਰਾ ਲਾਇਆ ਹੁੰਦਾ ਤਾਂ ਸ਼ਾਇਦ ਨਾ ਹੁੰਦਾ। ਤਾਂ ਡਿਟੀਰੀਓਰੇਸ਼ਨ ਤੋਂ ਬਚਾ ਰੱਖਣਾ। ਫਿਰ ਕੀ ਕਹਿੰਦੇ ਆ, ਹੁਣ ਕਈ ਵਾਰ ਕੋਈ ਇਹੋ ਜਿਹੀ ਚੀਜ਼ ਹੁੰਦੀ ਹੈ, ਕੋਈ ਇਹੋ ਜਿਹਾ ਸਟੋਰ ਹੁੰਦਾ, ਚੀਜ਼ ਹੁੰਦੀ ਹੈ ਜਿਹੜੀ ਵੈਲਿਊਏਬਲ ਹੁੰਦੀ ਹੈ, ਜਾਂ ਹੁੰਦੀ ਹੈ ਕੰਬਸਟੀਬਲ, ਜਵਾਲਨਸ਼ੀਲ। ਕੋਈ ਤੇਲ ਪਿਆ ਤੁਹਾਡੇ ਕੋਲ ਸਟੋਰ 'ਚ, ਹੁਣ ਉਹ ਤੇਲ ਤੁਸੀਂ ਸ਼ਰੇਆਮ ਖੁੱਲੇ ਨਹੀਂ ਰੱਖ ਸਕਦੇ ਵੀ ਹਾਂ ਸਾਹਮਣੇ ਪਿਆ ਹੈ। ਕਈ ਵਾਰ ਹੋ ਸਕਦਾ ਹੈ ਉਹ ਕੋਈ ਇਲੈਕਟ੍ਰਿਕ ਬੋਰਡ ਦੇ ਨੇੜੇ ਪਿਆ ਹੋਵੇ, ਹੈਨਾ, ਕੋਈ ਤਾਰਾਂ ਮਤਲਬ ਕੋਈ ਤਾਰਾਂ ਹੈਗੀਆਂ, ਬਿਜਲੀ ਦੀ ਤਾਰਾਂ ਜਾਂਦੀਆਂ, ਉਹਦੇ ਕੋਲੇ ਰੱਖ ਰੱਖਿਆ ਹੋਵੇ, ਠੀਕ ਹੈ, ਉਹ ਕੰਬਸਟੀਬਲ, ਉਹਦੇ ਨਾਲ ਕੀ ਹੋਊਗਾ, ਅੱਗ ਲੱਗਣ ਦਾ ਖਤਰਾ ਹੈ। ਫਿਰ ਕੋਈ ਇਹੋ ਜਿਹੀ ਚੀਜ਼ 'ਚ ਉਹਨੂੰ ਪਾਓ ਵੀ ਜਿਹੜੀ ਉਹਨੂੰ ਕੰਟੇਨ ਕਰਕੇ ਰੱਖੇ, ਠੀਕ ਹੈ, ਵੀ ਲੀਕੇਜ ਵਗੈਰਾ ਨਾ ਹੋਵੇ। ਤਾਂ ਕੰਬਸਟੀਬਲ ਜਾਂ ਵੈਲਿਊਏਬਲ ਹੈ, ਵੈਲਿਊਏਬਲ ਚੀਜ਼ ਪਈ ਹੈ ਤੁਹਾਡੇ ਕੋਲੇ, ਉਹਦੀ ਪ੍ਰੋਪਰ ਰਾਖੀ ਰੱਖੋਗੇ, ਉਹਨੂੰ ਲੋਕਰ 'ਚ ਰੱਖੋਗੇ। ਹਾਂ, ਕੋਈ ਸਟੈਂਪ ਵਗੈਰਾ, ਸਟੈਂਪ ਪਈਆਂ, ਜਾਂ ਤੁਹਾਡੇ ਕੋਲ ਕੋਈ ਕੈਸ਼ ਪਿਆ, ਜਾਂ ਕੁਝ ਵੀ ਪਿਆ, ਕੈਸ਼ ਤਾਂ ਚਲੋ ਸਟੋਰ 'ਚ ਕੀ ਹੋਣਾ, ਕੁਝ ਵੀ ਪਿਆ ਤੁਹਾਡੇ ਕੋਲ ਸਟੋਰ 'ਚ, ਫੀਮ ਵਗੈਰਾ ਪਈ ਹੈ, ਉਹ ਸਾਰਾ ਕੁਝ ਜਿਹੜਾ ਹੈਗਾ ਉਹ ਬੜੇ ਧਿਆਨ ਨਾਲ ਰੱਖਣਾ ਹੈ, ਲੋਕਰ 'ਚ ਰੱਖਣਾ, ਲਾਸ ਨਾ ਹੋਵੇ ਉਹਦਾ। ਅਕਾਊਂਟ ਤਿਆਰ ਕੀਤਾ ਜਾਊਗਾ, ਇਨਵੈਂਟਰੀ ਤਿਆਰ ਕੀਤੀ ਜਾਊਗੀ, ਪ੍ਰੋਪਰ ਰਿਟਰਨਾਂ, ਕਰੈਕਟ ਰਿਟਰਨਾਂ ਭੇਜੀਆਂ ਜਾਣਗੀਆਂ। ਇਹ ਨਹੀਂ ਹੈਗਾ ਵੀ ਸਟੋਰ 'ਚ ਤੁਹਾਡੇ ਕੋਲ ਕੁਝ ਹੋਰ ਬੋਲਦੀ ਹੈ ਚੀਜ਼, ਮਤਲਬ ਘੱਟ ਬੋਲਦੀ ਹੈ, ਤੁਸੀਂ ਵੱਧ ਦੀ ਭੇਜੀ ਜਾਂਦੇ ਹੋ, ਹਨਾ, ਵੀ ਤੁਹਾਡੇ ਤੋਂ ਲਾਸ ਹੋ ਗਿਆ, ਜਾਂ ਫਿਰ ਗੁੰਮ ਗਈ, ਜਾਂ ਫਿਰ ਵੇਚਤਾ, ਜਾਂ ਕੁਝ ਵੀ ਹੈ, ਹਨਾ, ਉਹਦੇ ਨਾਲ ਕੀ ਹੈ ਵੀ ਗਲਤ ਰਿਪੋਰਟ ਜੇ ਭੇਜੋਗੇ ਤਾਂ ਕੱਲ੍ਹ ਨੂੰ ਐਕਸ਼ਨ ਆਊਗਾ, ਹਨਾ। ਆਹੀ ਗੱਲ, ਥੈਫਟ, ਐਕਸੀਡੈਂਟ, ਫਰਾਡ ਜਾਂ ਅਦਰਵਾਈਜ਼ ਕੋਈ ਲਾਸ ਵਗੈਰਾ ਹੁੰਦਾ, ਰਿਪੋਰਟ ਕਰ ਦੋ। ਫਿਰ ਹੋਰ ਕੀ ਕਰਨਾ, ਮਿਲਾਨ ਕਰਵਾਉਣਾ, ਐਕਚੁਅਲ ਬੈਲੈਂਸ ਆ, ਐਕਚੁਅਲ ਬੈਲੈਂਸ ਤੇ ਬੁੱਕ ਬੈਲੈਂਸ ਆ ਤੁਹਾਡਾ ਮੈਚ ਕਰਨਾ ਚਾਹੀਦਾ, ਠੀਕ ਹੈ, ਚਾਹੇ ਉਹ ਪੇਮੈਂਟਾਂ ਦਾ ਹੋਵੇ, ਚਾਹੇ ਉਹ ਰਿਕਾਰਡ ਇਨਵੈਂਟਰੀ ਦਾ ਹੋਵੇ ਤੁਹਾਡਾ, ਵੀ ਕਿੰਨੀ ਚੀਜ਼ ਤੁਹਾਡੇ ਕੋਲ ਬੋਲਦੀ ਹੈ ਤੇ ਕਿੰਨੀ ਵਾਕਈ ਹੈਗੀ ਹੈ, ਠੀਕ ਹੈ। ਇਹ ਨਾ ਹੋਵੇ ਵੀ ਤੁਹਾਡੇ ਕੋਲੇ ਬੁੱਕਸ 'ਚ ਤਾਂ ਬੋਲੀ ਜਾਂਦੀਆਂ ਵੀ 10 ਤੁਹਾਡੇ ਕੋਲ ਵੁਡਨ ਅਲਮੀਰਾ ਪਈਆਂ, ਤੇ ਐਕਚੁਅਲ 'ਚ ਉੱਥੇ 5 ਹੀ ਹੈ, 5 ਦਾ ਕੋਈ ਹਿਸਾਬ ਕਿਤਾਬ ਹੀ ਨਹੀਂ, ਇਸ ਚੀਜ਼ਾਂ ਦਾ ਖਿਆਲ ਰੱਖਣਾ। ਹੁਣ ਬੁੱਕ ਬੈਲੈਂਸ ਸਾਡਾ ਕਦੋਂ ਮੈਚ ਕਰੂਗਾ ਐਕਚੁਅਲ ਕੁਆਂਟੀਟੀ ਨਾਲ, ਜਦੋਂ ਅਸੀਂ ਐਕਚੁਅਲ ਕੁਆਂਟੀਟੀ, ਮਤਲਬ ਐਕਚੁਅਲ ਚੀਜ਼ ਜਿਹੜੀ ਹੋਊਗੀ ਉਹ ਸਾਡੇ ਕੋਲ ਰਿਸੀਵ ਹੁੰਦੀ ਹੈ, ਜਾਂ ਫਿਰ ਇਸ਼ੂ ਹੁੰਦੀ ਹੈ, ਨਾਲ ਦੇ ਨਾਲ ਅਸੀਂ ਉਹਨੂੰ ਸਟਾਕ ਰਜਿਸਟਰ 'ਚ ਚੜਾਈਏ, ਠੀਕ ਹੈ, ਡੇਟ ਵਾਈਜ਼ ਜਿਵੇਂ ਟ੍ਰਾਂਜੈਕਸ਼ਨ ਹੁੰਦੀ ਹੈ ਉਵੇਂ ਹੀ ਅਸੀਂ ਚੜਾ ਲਈਏ, ਫਿਰ ਹੀ ਸਾਨੂੰ ਜਿਹੜਾ ਬੁੱਕ ਬੈਲੈਂਸ ਹੈ ਜਿਹੜਾ ਸਾਡਾ ਮੈਚ ਕਰੂਗਾ ਐਕਚੁਅਲ ਨਾਲ, ਠੀਕ ਹੈ ਜੀ। ਉਸ ਤੋਂ ਬਾਅਦ ਆ ਜਾਓ 15.9। Separate ਹਾਂਜੀ। stock accounts or inventories should be kept of dead stock such as plant machinery, furniture, equipment, and fixtures. Other stores which consist of consumable and perishable articles. ਹਾਂਜੀ, ਦੇਖੋ, ਜਿਹੜਾ ਤੁਹਾਡਾ ਸਟਾਕ ਹੋਊਗਾ ਉਹ ਦੋ ਕਿਸਮ ਦਾ ਹੋਊਗਾ, ਇੱਕ ਤਾਂ ਡੈਡ ਸਟਾਕ ਹੋਊਗਾ, ਇੱਕ ਅਦਰ ਸਟੋਰਸ ਹੋਣਗੇ। ਡੈਡ ਸਟਾਕ ਕਿਹੜਾ ਹੋਊਗਾ, ਪਲਾਂਟ, ਮਸ਼ੀਨਰੀ, ਫਰਨੀਚਰ, ਇਕਵਿਪਮੈਂਟ, ਜਾਂ ਕੋਈ ਫਿਕਸਚਰ ਹੈਗਾ, ਠੀਕ ਹੈ। ਡੈਡ ਸਟਾਕ ਇਹ ਹੁੰਦਾ ਮਤਲਬ ਜਿਹੜਾ ਜ਼ਿਆਦਾ ਲੰਬੇ ਸਮੇਂ ਤੱਕ ਚੱਲਣ ਵਾਲਾ ਹੁੰਦਾ। ਅਦਰ ਸਟੋਰ 'ਚ ਕੀ ਕੁਛ ਆ ਗਿਆ, ਬਾਕੀ ਸਾਰਾ ਕੰਜ਼ਿਊਮੇਬਲ ਜਾਂ ਪੈਰੀਸ਼ੇਬਲ, ਖਰਾਬ ਹੋਣ ਵਾਲਾ ਜਾਂ ਕੰਜ਼ਿਊਮ ਕਰਨ ਵਾਲਾ ਸਟੋਰ ਹੋਵੇ, ਉਹ ਤੁਹਾਡੇ ਕੋਲੇ ਅਦਰ ਸਟੋਰ 'ਚ ਆ ਜਾਣਾ। ਇਹਨਾਂ ਦੋਨਾਂ ਦੇ ਜਿਹੜੇ ਅਕਾਊਂਟ ਹੈ, ਇਨਵੈਂਟਰੀਜ਼ ਅਲੱਗ-ਅਲੱਗ ਰੱਖਣੀ, ਠੀਕ ਹੈ, ਅਦਰ ਸਟੋਰ ਦੀ ਤੇ ਡੈਡ ਸਟਾਕ ਦੀ, ਠੀਕ ਹੈ। ਤੁਹਾਡੇ ਕੋਲ ਕੋਈ ਮਸ਼ੀਨ ਪਈ ਹੈ, ਉਹ ਮਸ਼ੀਨ ਹੋ ਸਕਦਾ 50 ਸਾਲ ਕੱਢ ਜੇ ਤੁਹਾਡੇ ਕੋਲੇ, ਠੀਕ ਹੈ, ਜਾਂ ਫਰਨੀਚਰ ਹੈ, ਹੋ ਸਕਦਾ 10-20 ਸਾਲ ਕੱਢ ਜੇ ਤੁਹਾਡੇ ਕੋਲੇ,
ਉਹ ਡੈਡ ਸਟਾਕ ਹੈ। ਅਦਰ ਸਟੋਰਸ ਕੋਈ ਹੋਰ ਪੈਰੀਸ਼ੇਬਲ ਆਈਟਮ ਪਈ ਹੈ ਜਾਂ ਕੰਜ਼ਿਊਮੇਬਲ ਆਈਟਮ ਪਈ ਹੈ, ਪੈਨ ਪਈ ਹੈ, ਹੁਣ ਪੈਨ ਤਾਂ ਇੰਨਾ ਟਾਈਮ ਕੱਢਦੇ ਨਹੀਂ ਨਾ, ਕੰਜ਼ਿਊਮੇਬਲ ਹੈ ਉਹ, ਜਾਂ ਹੋਰ ਕੋਈ ਚੀਜ਼ ਹੈ ਸ਼ਾਹੀ ਪਈ ਹੈ, ਉਹ ਪੈਰੀਸ਼ੇਬਲ ਹੈ, ਖਤਮ ਹੋ ਜਾਣੀ ਉਹਨੇ ਕੁਛ ਟਾਈਮ ਬਾਅਦ ਉਹ ਖਰਾਬ ਹੋ ਜਾਊਗੀ। ਅਲੱਗ ਅਲੱਗ ਅਕਾਊਂਟ ਮੇਨਟੇਨ ਕਰੋ। ਉਹ ਤੋਂ ਬਾਅਦ ਆ ਜਾਓ ਜੀ ਡੈਡ ਸਟਾਕ। ਹਾਂਜੀ ਇਹ ਬੜੋ 15.10। An inventory of the debt stock should be maintained in all government offices in forms prescribed by competent authority, showing the number received, the number disposed of by transfer, sale, loss, extra, and the balance in hand for each kind of article. The instructions given below should be carefully observed by all concerned. Number ਹਾਂਜੀ one, the inventory. ਇਹਦੇ ਵਿੱਚ ਦੇਖੋ ਇਹੀ ਹੈ ਕਿ ਡੈਡ ਸਟਾਕ ਦੀ ਇਨਵੈਂਟਰੀ ਹੈ ਜਿਹੜੀ ਉਹ ਉਹਨਾਂ ਫਾਰਮਾਂ 'ਚ ਮੇਨਟੇਨ ਕਰਨੀ ਹੈ ਜਿਹੜੀ ਕੰਪੀਟੈਂਟ ਅਥਾਰਟੀ ਨੇ ਲਾਏ ਹੁੰਦੇ। ਠੀਕ ਹੈ, ਡੈਡ ਸਟਾਕ ਦੀ ਡੈਫੀਨੇਸ਼ਨ ਆਪਾਂ 15.9 ਦੇ ਵਿੱਚ ਕਰ ਚੁੱਕੇ ਹਾਂ। ਠੀਕ ਹੈ, ਉਹ ਫਾਰਮ ਦੇ ਵਿੱਚ ਸਾਰਾ ਕੁਝ ਲਿਖਿਆ ਹੋਊਗਾ ਵੀ ਕਿੰਨਾ ਆਇਆ, ਕਿੰਨਾ ਗਿਆ, ਕਿੰਨਾ ਟ੍ਰਾਂਸਫਰ ਹੋ ਗਿਆ, ਕਿੰਨੇ ਦੀ ਲਾਸ ਹੋ ਗਿਆ, ਕਿੰਨੇ ਦੀ ਸੇਲ ਹੋ ਗਈ। ਠੀਕ ਹੈ, ਹੋਰ ਇੰਸਟਰਕਸ਼ਨਾਂ ਦਿੱਤੀਆਂ ਹੋਈਆਂ ਡੈਡ ਸਟਾਕ ਨੂੰ ਲੈ ਕੇ ਜਿਹੜੀਆਂ ਕਿ ਫੋਲੋ ਕਰਨੀਆਂ। ਹਾਂਜੀ ਇਹ ਬੋਲੋ ਜੀ ਪਹਿਲਾਂ। The inventory should be priced whenever the items have to enter into the block account maintained for a government commercial undertaking, or the value of the item is necessary in order to enable government to calculate the charge to be levied upon private persons or bodies. Second, as regard other items, numerical inventory should suffice except for articles costing above rupees 25. ਹਾਂਜੀ Third, the inventory. ਇਹ ਕੀ ਕਹਿੰਦੇ ਹੁਣ, ਪਹਿਲਾਂ ਕੀ ਕਹਿੰਦੇ ਆ ਕਿ ਕੋਈ ਗਵਰਨਮੈਂਟ ਕਮਰਸ਼ੀਅਲ ਅੰਡਰਟੇਕਿੰਗ ਹੈ। ਠੀਕ ਹੈ, ਉਹਦੇ ਵਿੱਚ ਤੁਸੀਂ ਇਨਵੈਂਟਰੀ ਚੜਾ ਰਹੇ ਤਾਂ ਹਰ ਇੱਕ ਦੀ ਪ੍ਰਾਈਸ ਆ ਤੁਸੀਂ ਲਿਖੋਗੇ, ਵੈਲਿਊ ਹੈ ਜਿਹੜੀ ਆਈਟਮਸ ਦੀ ਲਿਖੋਗੇ, ਤਾਂ ਜੋ ਸਰਕਾਰ ਹੈ ਜਿਹੜੀ ਉਹ ਕੈਲਕੂਲੇਸ਼ਨ ਈਜ਼ੀਲੀ ਕਰ ਸਕੇ ਕਿ ਪ੍ਰਾਈਵੇਟ ਬੰਦੇ ਨੂੰ ਜਾਂ ਬੋਡੀ ਨੂੰ ਜੇ ਅਸੀਂ ਇਹ ਚੀਜ਼ ਲੈਂਦੇ ਹਾਂ ਉਹਦੇ ਤੋਂ ਕਿੰਨਾ ਚਾਰਜ ਲੈਣਾ। ਠੀਕ ਹੈ, ਜੇ ਕੋਈ ਚੀਜ਼ 25 ਰੁਪਏ ਤੋਂ ਥੱਲੇ ਹੈ ਉਹਦੀ ਅਸੀਂ ਨੂਮੈਰੀਕਲ ਇਨਵੈਂਟਰੀ ਰੱਖ ਲਾਂਗੇ ਵੀ ਆ ਸਾਡੇ ਕੋਲ 20 ਪਈਆਂ ਜਾਂ 100 ਪਈਆਂ ਜਾਂ 150 ਪਈਆਂ, ਇਹਦਾ ਕਹਿੰਦੇ ਪ੍ਰਾਈਸ ਲਿਖਣ ਦੀ ਲੋੜ ਨਹੀਂ ਜੇ 25 ਰੁਪਏ ਤੋਂ ਥੱਲੇ ਕਾਸਟ ਹੈ ਆਰਟੀਕਲਸ। ਹਾਂਜੀ ਅੱਗੇ ਦੇਖੋ, The ਨੋਟ ਕਰ ਲਓ। inventory should, for the purpose of numerical inventory, articles of similar description such as tables, ਦਰੀ, ਦਰੀਜ਼, the carpets as extra should be put into separate categories, each category comprising articles of the same measurement and, and value and manufactured with the same metal or wood or other material. ਹੁਣ ਇਹਦੇ ਵਿੱਚ ਕੀ ਕਹਿੰਦੇ ਆ ਨੂਮੈਰੀਕਲ ਇਨਵੈਂਟਰੀ ਦੇ, ਹੁਣ ਆਪਾਂ ਗੱਲ ਕੀਤੀ ਨਾ ਬੱਚੇ ਥੱਲੇ ਨੂਮੈਰੀਕਲ ਇਨਵੈਂਟਰੀ ਰੱਖ ਲਓਗੇ ਹਨਾ, ਹੁਣ ਤਾਂ ਇਹ ਵੱਧ ਗਈ ਹੋਣੀ। ਠੀਕ ਹੈ, ਕਹਿੰਦੇ ਸੇਮ ਡਿਸਕ੍ਰਿਪਸ਼ਨ ਦੀ ਜਿਹੜੀ ਆਰਟੀਕਲ ਹੈ ਜਿਵੇਂ ਟੇਬਲ ਹੋ ਗਏ, ਦਰੀਆਂ ਹੋ ਗਈਆਂ, ਕਾਰਪੈਟ ਹੋ ਗਏ ਹਨਾ, ਗਲੀਚੇ ਵਗੈਰਾ, ਜਾਂ ਕੋਈ ਸੇਮ ਕੈਟੇਗਰੀ ਦੀ ਚੀਜ਼ਾਂ ਹੈਗੀਆਂ ਜਾਂ ਸੇਮ ਮਟੀਰੀਅਲ ਦੀ ਚੀਜ਼ਾਂ ਜਿਵੇਂ ਮੈਟਲ ਦੀ, ਵੁੱਡ ਦੀ ਜਾਂ ਅਦਰ ਮਟੀਰੀਅਲ ਦੀ, ਜਾਂ ਸੇਮ ਮੈਜਰਮੈਂਟ ਦੀ ਜਾਂ ਸੇਮ ਵੈਲਿਊ ਦੀ ਚੀਜ਼ਾਂ ਉਹਨੂੰ ਇੱਕ ਪਾਸੇ ਰੱਖ ਲਓਗੇ। ਹਾਂਜੀ ਅੱਗੇ ਤੀਜਾ, The inventory should ordinarily be maintained at the site of the dead stock, whether it is desirable in any particular case to depart from this general principle or to maintain additional consolidated inventories elsewhere should be decided on the merits of each case. ਹਾਂਜੀ The ਜਿੱਥੇ ਡੈਡ inventory ਸਟਾਕ ਤੁਹਾਡਾ ਪਿਆ ਹੈ ਉੱਥੇ ਹੀ ਇਨਵੈਂਟਰੀ ਮੇਨਟੇਨ ਕਰਨੀ ਹੈ। ਹਾਂਜੀ ਨੈਕਸਟ ਪੁਆਇੰਟ, The inventory should be checked by the head of department once a year and a certificate of the result of check recorded. ਹੁਣ ਇਨਵੈਂਟਰੀ ਬਣਾਤੀ ਡੈਡ ਸਟਾਕ ਦੀ ਜਿੱਥੇ ਸਮਾਨ ਪਿਆ, ਉਸ ਇਨਵੈਂਟਰੀ ਨੂੰ ਹੈਡ ਆਫ ਡਿਪਾਰਟਮੈਂਟ ਨੇ ਸਾਲ 'ਚ ਇੱਕ ਵਾਰ ਹੈ ਜਿਹੜਾ ਚੈੱਕ ਕਰਨਾ ਤੇ ਸਰਟੀਫਿਕੇਟ ਦੇਣਾ ਕਿ ਮੈਂ ਚੈੱਕ ਕੀਤਾ ਤੇ ਪਾਇਆ ਗਿਆ ਕਿ ਸਾਰਾ ਸਹੀ ਹੈ,
ਬਰਾਬਰ ਹੈ, ਬੁੱਕ ਬੈਲੈਂਸ ਤੇ ਐਕਚੁਅਲ ਬੈਲੈਂਸ ਬਰਾਬਰ ਹੈ। ਜੇ ਡਿਫਰ ਕਰੂਗਾ ਫਿਰ ਉਹ ਵੀ ਸਰਟੀਫਿਕੇਟ ਦਊਗਾ। ਹਾਂਜੀ, ਪੰਜਵਾਂ ਪੁਆਇੰਟ। Articles of that stock should be verification recorded on the inventory. All discrepancies notice must be properly investigated and brought to account immediately. May represent the true account. ਹੁਣ ਡੈਡ ਸਟਾਕ ਦੇ ਜਿਹੜੇ ਆਰਟੀਕਲ ਹੋਣਗੇ ਉਹਨਾਂ ਨੂੰ ਵੈਰੀਫਾਈ ਕੀਤਾ ਜਾਊਗਾ ਸਾਲ 'ਚ ਇੱਕ ਵਾਰ, ਤੇ ਉਹਦਾ ਜਿਹੜਾ ਵੈਰੀਫਿਕੇਸ਼ਨ ਦਾ ਰਿਜ਼ਲਟ ਹੈ ਉਹ ਇਨਵੈਂਟਰੀ ਤੇ ਰਿਕਾਰਡ ਕੀਤਾ ਜਾਊਗਾ। ਜੇ ਕੋਈ ਡਿਸਕ੍ਰਿਪੈਂਸੀ ਆਉਂਦੀ ਹੈ ਉਹਦੀ ਇਨਵੈਸਟੀਗੇਸ਼ਨ ਕੀਤੀ ਜਾਊਗੀ ਤੇ ਉਹਨੂੰ ਤੁਰੰਤ ਹੈ ਨੋਟ ਕੀਤਾ ਜਾਊਗਾ ਵੀ ਆਹ ਡਿਸਕ੍ਰਿਪੈਂਸੀ ਹੈ ਜਿਹੜੀ ਆ ਚੁੱਕੀ ਹੈ। ਹਾਂਜੀ, ਛੇਵਾਂ। When articles of that stock, that is, tools and plants, are lent to local bodies, contractors, and others, the hire and other charges as determined under rules prescribed by a competent authority should be recovered regularly. ਹਾਂਜੀ, ਹੁਣ ਕਈ ਵਾਰ ਨਾ ਕਿਸੇ ਡਿਪਾਰਟਮੈਂਟ ਕੋਲੇ ਕੋਈ ਪਲਾਂਟ ਮਸ਼ੀਨਰੀ ਜਾਂ ਟੂਲਸ ਵਗੈਰਾ ਪਏ ਹੁੰਦੇ ਆ, ਠੀਕ ਹੈ। ਹੁਣ ਕੋਈ ਅਦਰ ਡਿਪਾਰਟਮੈਂਟ ਹੈ ਜਾਂ ਲੋਕਲ ਬੋਡੀ ਹੈ ਉਹਨੂੰ ਉਹ ਚੀਜ਼ ਚਾਹੀਦੀ ਹੈ, ਜਾਂ ਕੰਟਰੈਕਟਰ ਨੂੰ ਚਾਹੀਦੀ ਹੈ, ਜਾਂ ਕਿਸੇ ਨੂੰ ਵੀ ਚਾਹੀਦੀ ਹੈ, ਉਹਨਾਂ ਨੇ ਕੰਮ ਕਰਵਾਉਣਾ। ਹੁਣ ਜਿਨ੍ਹਾਂ ਕੋਲ ਪਲਾਂਟਸ ਐਂਡ ਮਸ਼ੀਨਰੀ ਲਿਆਤੀ ਹੁੰਦੀ ਹੈ ਉਹ ਕਿਰਾਏ ਤੇ ਵੀ ਦਿੰਦੇ ਆ ਉਹਨੂੰ, ਹਾਇਰ ਚਾਰजेस ਲੱਗਦੇ ਹੁੰਦੇ ਟੂਲਸ ਐਂਡ ਪਲਾਂਟਸ ਤੇ। ਇਹ ਤੁਸੀਂ ਨਾ ਪਾਰਟ 2 ਜਦੋਂ ਕਰੋਗੇ PWD ਕੋਰਸ ਉਹਦੇ ਵਿੱਚ ਪੜੋਗੇ, ਪਲਾਂਟ ਐਂਡ ਮਸ਼ੀਨਰੀ ਦੇ ਹਾਇਰ ਚਾਰजेस ਹੁੰਦੇ ਆ। ਉਹ ਕਹਿੰਦੇ ਕੰਪੀਟੈਂਟ ਅਥਾਰਟੀ ਨੇ ਜਿਹੜੇ ਰੂਲ ਬਣਾਏ ਹੋਏ ਆ ਜਿੰਨਾ ਹਾਇਰ ਚਾਰजेस ਤੁਸੀਂ ਲੈਣਾ ਹੈ ਉਹ ਤੁਸੀਂ ਰੈਗੂਲਰਲੀ ਰਿਕਵਰ ਕਰਨੇ ਐਸੀ ਲੋਕਲ ਬੋਡੀ ਹੈ ਕੰਟਰੈਕਟਰ ਤੋਂ, ਠੀਕ ਹੈ। ਕੰਟਰੈਕਟਰ ਦੇ ਜਦੋਂ ਬਿੱਲ ਪਾਸ ਕਰਦੇ ਹੁੰਦੇ ਆਪਾਂ ਉਦੋਂ ਅਸੀਂ ਰਿਕਵਰ ਕਰ ਲੈਂਦੇ ਹਾਂ। ਲੋਕਲ ਬੋਡੀ ਦੇ ਨਾਲ ਸਾਡੀਆਂ ਐਡਜਸਟਮੈਂਟ ਚੱਲਦੀ ਰਹਿੰਦੀ ਹੈ। ਹਾਂਜੀ, ਇਹ ਹੋ ਗਿਆ ਸਾਡਾ ਡੈਡ ਸਟਾਕ, ਠੀਕ ਹੈ। ਇਹ ਤੋਂ ਬਾਅਦ ਤੁਸੀਂ ਆ ਜਾਓ ਅਦਰ ਸਟੋਰਸ ਤੇ, 15.11। Other stores will be governed by the following rule. It is not intended that these rules should replace the detailed stores accounting rules which exist at present in some most important departments, which is large store transactions. ਸਾਹਿਲ They ਆਵਾਜ਼ are intended. Hello. ਹੈਲੋ Hello. ਹੈਲੋ, ਆਵਾਜ਼ ਤੁਹਾਡੀ ਗਈ ਵਿੱਚੋਂ। ਬਾਕੀਆਂ ਨੂੰ ਆ ਰਹੀ ਹੈ ਜੀ ਆਵਾਜ਼? नहीं सर। हेलो। ਹਾਂਜੀ ਹਾਂਜੀ हेलो। सुना रही ਹਾਂਜੀ सर? ਹਾਂਜੀ, ਹਾਂ ਹਾਂ ਆ ਰਹੀ। Other stores will be governed by the following rules. It is not intended that these rules shall replace the detailed stores accounting rules which exist at present in some of the more important departments which have large stores transaction, that is the public works extra. They are intended to be merely model rules to be applied with or without modification as the circumstances require at the discretion of the competent administrative authority in any department, office, or institution where no such rule exists at present or where the existing rules are defective. ਹਾਂਜੀ, ਹੁਣ ਅਦਰ ਸਟੋਰਸ ਬਾਰੇ ਅਸੀਂ ਰੂਲ ਪੜਾਂਗੇ। ਕਹਿੰਦੇ ਇਹਨਾਂ ਰੂਲਾਂ ਦਾ ਮਕਸਦ ਇਹ ਨਹੀਂ ਹੈਗਾ ਵੀ ਜੋ ਆਲਰੇਡੀ ਰੂਲ ਤੁਹਾਡੇ ਬਣੇ ਹੋਏ ਆ ਵੀ ਉਹਨਾਂ ਨੂੰ ਤੁਸੀਂ ਸੁਪਰਸੀਡ ਕਰ ਦਿਓ, ਬਲਕਿ ਇਹ ਹੈ ਵੀ ਜੇ ਉਹਨਾਂ 'ਚ ਕੋਈ ਕਮੀ ਪੇਸ਼ੀ ਹੈਗੀ ਹੈ ਤਾਂ ਇਹਨਾਂ ਰੂਲਾਂ ਦੁਆਰਾ ਉਹ ਪੂਰੀ ਕਰ ਲਈ ਜਾਊਗੀ। ਇਹ ਮਾਡਲ ਰੂਲਸ ਹੈ, ਇਹਨਾਂ ਨੂੰ ਤੁਸੀਂ ਅਪਣਾ ਸਕਦੇ ਹੋ ਜੇ ਰੂਲ ਨਹੀਂ ਹੈਗੇ ਤਾਂ। ਜੇ ਹੈਗੇ ਆਲਰੇਡੀ ਤਾਂ ਓਕੇ ਗੁੱਡ ਹੈ। 15.12 A reliable, 15.15 ਦੇਖ ਲਓ। the lists, inventories, or accounts of stores should
in all cases. These subject to such internal check as may be prescribed by the head of department, whether or not they are subject to any check by the accountant general. ਹਾਂਜੀ, ਜਿਹੜੀਆਂ ਲਿਸਟਾਂ ਹੁੰਦੀਆਂ ਜਾਂ ਇਨਵੈਂਟਰੀਆਂ ਬਣੀਆਂ ਹੁੰਦੀਆਂ ਜਾਂ ਸਟੋਰਸ ਦੇ ਹੋਰ ਅਕਾਊਂਟ ਤਿਆਰ ਹੁੰਦੇ ਆ, ਉਹਦਾ ਕੋਈ ਇੰਟਰਨਲ ਚੈੱਕ ਜ਼ਰੂਰ ਬਣਾਉਣਾ ਹੈ ਹੈਡ ਆਫ ਡਿਪਾਰਟਮੈਂਟ ਨੇ। ਇੰਟਰਨਲ ਚੈੱਕ ਮਤਲਬ ਵੀ ਸਮੇਂ ਸਿਰ ਵੀ ਉਹਦੇ ਤੇ ਕੋਈ ਮਤਲਬ ਐਂ ਹੋਵੇ ਵੀ ਜੇ ਉਹਦੇ 'ਚ ਐਂਟਰੀ ਕੀਤੀ ਤਾਂ ਉਹਨੂੰ ਕੋਈ ਸਾਈਨ ਕਰਦਾ ਰਹੇ ਜਾਂ ਰਜਿਸਟਰਾਂ ਨੂੰ ਦੇਖਦਾ ਰਹੇ, ਹੈ ਨਾ, ਐਂ ਕਰਕੇ ਇੰਟਰਨਲ ਚੈੱਕ ਬਣਾਇਆ ਹੋਵੇ ਕੋਈ ਨਾ HOD ਬਣਾਊਗਾ। ਠੀਕ ਹੈ। ਅੱਛਾ, AG ਨਾਲ ਉਹਦਾ ਕੋਈ ਲੈਣਾ ਦੇਣਾ ਨਹੀਂ, AG ਅੱਡ ਤੋਂ। ਠੀਕ ਹੈ। AG ਨੇ ਕੋਈ ਚੈੱਕ ਕਰਨਾ ਹੈ ਜਾਂ ਚੈੱਕ ਬਣਾਉਣਾ ਹੈ, ਉਹ ਅੱਡ ਤੋਂ ਹੈ, ਉਹ ਤਾਂ ਅੱਡ ਤੋਂ ਹੈਗੇ। HOD ਨੇ ਆਪਦਾ ਚੈੱਕ ਜ਼ਰੂਰ, ਇੰਟਰਨਲ ਚੈੱਕ ਜ਼ਰੂਰ ਪਾਉਣਾ। ਠੀਕ ਹੈ। ਇਹ ਅਸੀਂ ਜਿਹੜਾ ਪਿਛਲੀ ਕਿਤਾਬਾਂ 'ਚ ਵੀ ਪੜ੍ਹਿਆ ਵੀ AG ਦਾ ਜੇ AG ਕੁਛ ਕਰਦੇ ਤਾਂ ਉਹ ਮਤਲਬ ਕੰਪਲੀਮੈਂਟਰੀ ਹੁੰਦਾ। ਕੰਪਲੀਮੈਂਟਰੀ ਮਤਲਬ ਇਹ ਨਹੀਂ ਹੈਗਾ ਵੀ ਤੁਸੀਂ ਛੱਡ ਦੋਗੇ। ਜੇ AG ਨੇ ਇੰਸਪੈਕਸ਼ਨ ਕਰ ਲਈ, ਆਪਾਂ ਟ੍ਰੈਜਰੀ 'ਚ ਪੜ੍ਹ ਕੇ ਆਏ ਹਾਂ, ਜੇ AG ਨੇ ਇੰਸਪੈਕਸ਼ਨ ਕਰ ਲਈ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਜਿਹੜੀ ਐਡਮਿਨਿਸਟ੍ਰੇਟਿਵ ਅਥਾਰਟੀ ਹੈਗੀ ਹੈ ਜਾਂ DC ਹੈਗਾ, ਕਲੈਕਟਰ ਹੈਗਾ ਜਾਂ ਰਿਵੀਜ਼ਨਲ ਕਮਿਸ਼ਨਰ ਹੈਗਾ, ਰੈਵਨਿਊ ਅਥਾਰਟੀ ਜਿਹੜੀ ਹੈਗੀ ਹੈ ਵੀ ਉਹ ਛੱਡ ਜਾਣਗੀਆਂ। ਉਹਨਾਂ ਦੀ ਆਪਦੀ ਹੈ, ਇਹਨਾਂ ਦੀ ਆਪਦੀ AG ਵਾਲੀ। ਤਾਂ ਇੱਥੇ ਵੀ ਇਹੀ ਗੱਲ ਹੈ, AG ਨੇ ਜੇ ਆਪਦਾ ਕੋਈ ਚੈੱਕ ਲਾਇਆ ਹੋਇਆ ਉਹ ਤਾਂ ਲੱਗੂਗਾ। ਉਹ ਤੋਂ ਇਲਾਵਾ HOD ਨੇ ਜਿਹੜਾ ਇੰਟਰਨਲ ਚੈੱਕ ਜ਼ਰੂਰ ਲਾਉਣੇ ਆ ਇਹਨਾਂ ਚੀਜ਼ਾਂ। 15.16 ਦੇਖੋ ਜੀ। A physical verification of all stores should be made every year under rules prescribed by the head of the department and subject to the condition that the verification is not entrusted to a person. Number one, who is the custodian, the ledger keeper, or the accountant of the stores to be verified, or who is a nominee of or is employed under the custodian, the ledger keeper, or the accountant. Second, who is not conversant with the classification, nomenclature, and technique of the particular classes of stores. ਹੁਣ ਇਹ ਕੀ ਕਹਿੰਦੇ ਆ, ਜਿਹੜਾ ਸਟੋਰ ਹੈਗਾ ਰਿਕਾਰਡ 'ਚ ਹੈਗਾ ਉਹ ਸਾਰੇ ਦੀ ਫਿਜ਼ੀਕਲ ਵੈਰੀਫਿਕੇਸ਼ਨ ਹੋਊਗੀ ਸਾਲ 'ਚ ਇੱਕ ਵਾਰ, ਘੱਟੋ ਘੱਟ ਹੋਣੀ ਐਟਲੀਸਟ ਲਿਖਿਆ, ਵੱਧ ਵੀ ਹੋ ਸਕਦੀ ਹੈ। ਕੌਣ ਕਰੂਗਾ? ਕੋਈ ਵੀ ਕਰ ਸਕਦਾ ਹੈ। ਕਿਹਦੇ ਰੂਲ ਚੱਲਣਗੇ? ਹੈਡ ਆਫ ਡਿਪਾਰਟਮੈਂਟ ਦੇ ਚੱਲਣਗੇ। ਪਰ ਕਹਿ ਤਾਂ ਦਿੱਤਾ ਵੀ ਕੋਈ ਵੀ ਕਰ ਸਕਦਾ, ਪਰ ਇਹਨਾਂ ਨੇ ਸਪੈਸ਼ਲੀ ਮੈਂਸ਼ਨ ਕਰਤਾ ਵੀ ਇਹ ਬੰਦੇ ਨਹੀਂ ਕਰ ਸਕਦੇ। ਕਿਹੜੇ? ਇੱਕ ਤਾਂ ਜਿਹੜਾ ਕਸਟੋਡੀਅਨ ਹੈ, ਸਟੋਰ ਦਾ ਕਸਟੋਡੀਅਨ ਜੇ ਖੁਦ ਹੀ ਚੈੱਕ ਕਰੂਗਾ ਫਿਰ ਵੈਰੀਫਿਕੇਸ਼ਨ ਕਾਹਦੀ ਰਹੇਗੀ। ਜਾਂ ਲੈਜਰ ਕੀਪਰ ਹੈ, ਉਹ ਵੀ ਨਹੀਂ ਚੈੱਕ ਕਰ ਸਕਦਾ। ਜਾਂ ਅਕਾਊਂਟੈਂਟ ਹੈ ਸਟੋਰਸ ਦਾ, ਹਾਂ, ਫਿਰ ਤਾਂ ਉਹੀ ਗੱਲ ਹੋ ਗਈ ਵੀ ਆਪ ਹੀ ਤੁਸੀਂ ਮੇਨਟੇਨ ਕਰ ਰਹੇ ਹੋ ਤੇ ਆਪ ਹੀ ਚੈੱਕ ਕਰ ਰਹੇ ਹੋ, ਹੈ ਨਾ। ਯੂ ਕੈਨ ਨਾਟ ਬੀ ਦ ਜੱਜ ਆਫ ਯੂਰ ਓਨ ਕੇਸ, ਪ੍ਰਿੰਸੀਪਲ ਆਫ ਨੈਚੁਰਲ ਜਸਟਿਸ। ਜਾਂ ਕੋਈ ਨੋਮਨੀ ਹੈ ਜਾਂ ਕਸਟੋਡੀਅਨ ਅੰਡਰ ਕੋਈ ਇੰਪਲੋਏ ਹੈਗਾ, ਹੈ ਨਾ, ਕੋਈ ਇੰਪਲੋਈ ਉਹਦਾ ਹੈਗਾ, ਜਾਂ ਲੈਜਰ ਕੀਪਰ ਜਾਂ ਅਕਾਊਂਟੈਂਟ ਦਾ ਕੋਈ ਸਬੋਰਡੀਨੇਟ ਹੈਗਾ, ਇਹ ਨਹੀਂ ਚੈੱਕ ਕਰ ਸਕਦੇ। ਇਹ ਤੋਂ ਇਲਾਵਾ ਕੋਈ ਬੰਦਾ ਹੋਊਗਾ ਦੂਜਾ, ਹੋਰ ਕੀ ਨਹੀਂ ਹੋ ਸਕਦਾ। ਕੋਈ ਐਸਾ ਬੰਦਾ ਨਹੀਂ ਹੋ ਸਕਦਾ ਜਿਹਨੂੰ ਸਟੋਰ ਬਾਰੇ ਪਤਾ ਹੀ ਨਹੀਂ ਕਿ ਕੀ ਕਲਾਸੀਫਿਕੇਸ਼ਨ ਹੁੰਦੀ ਹੈ, ਨੋਮਨਕਲੇਚਰ ਕੀ ਹੈ, ਜਾਂ ਟੈਕਨੀਕ ਕੀ ਹੈ ਇਹਨਾਂ ਦੀ ਸਟੋਰਸ ਦੀ, ਕਿਵੇਂ ਚੈੱਕ ਹੋਊਗਾ, ਇਹ ਕੀ ਚੀਜ਼ ਹੁੰਦਾ, ਕੀ ਕੰਮ ਹੁੰਦਾ, ਕੀ ਮੈਜਰ ਕਰਨਾ, ਕੀ ਵੇ ਕਰਨਾ, ਪਤਾ ਤਾਂ ਹੋਣਾ ਚਾਹੀਦਾ ਨਾ, ਵਾਕਫੀਅਤ ਹੋਣੀ ਚਾਹੀਦੀ ਹੈ। ਹਾਂਜੀ, ਅੱਗੇ ਜੀ ਤੀਜਾ ਪੁਆਇੰਟ, ਦਾ ਵੈਰੀਫਿਕੇਸ਼ਨ। The verification should never be left to low-paid subordinate, and in the case of large and important stores, it should be as far as possible entrusted to a responsible government employee who is independent of the superior executive officer in charge of the stores. ਹਾਂਜੀ, ਇਹਦੇ ਵਿੱਚ ਇੱਕ ਗੱਲ ਕਹੇਗੇ। ਪਹਿਲੀ ਗੱਲ ਤਾਂ ਸਟੋਰ ਦੀ ਜਿਹੜੀ ਵੈਰੀਫਿਕੇਸ਼ਨ ਹੈ ਇੱਕ ਲੋ ਪੇਡ ਸਬੋਰਡੀਨੇਟ ਤੋਂ ਨਹੀਂ ਕਰਾਉਣੀ ਹੈਗੀ। ਠੀਕ ਹੈ। ਲੋ ਪੇਡ ਮਤਲਬ ਜਿਹਨੂੰ ਤਨਖਾਹ ਬਹੁਤ ਘੱਟ ਮਿਲਦੀ ਹੋਵੇ ਐਸੇ ਸਬੋਰਡੀਨੇਟ, ਕਿਉਂਕਿ ਜਿਹਨੂੰ ਤਨਖਾਹ ਘੱਟ ਮਿਲੂਗੀ ਉਹਨੂੰ ਖਰੀਦਣਾ ਬਹੁਤ ਸੌਖਾ। ਠੀਕ ਹੈ। ਜਾਂ ਫਿਰ ਉਹਦੀ ਜ਼ਿੰਮੇਵਾਰੀ ਬਹੁਤ ਘੱਟ ਹੋਊਗੀ ਕਿਉਂਕਿ ਲੋ ਪੇਡ ਵਰਕਰ ਹੋਊਗਾ। ਦੂਜਾ, ਜੇ ਕੋਈ ਲਾਰਜ ਜਾਂ ਇੰਪੋਰਟੈਂਟ ਸਟੋਰਸ ਹੈ, ਹੁਣ ਉਹਦਾ ਇੱਕ ਅਫਸਰ ਹੋਊਗਾ ਜਿਸ ਅਧੀਨ ਉਹ ਸਟੋਰ ਹੋਊਗਾ, ਕਿਉਂਕਿ ਉਹ ਲਾਰਜ ਵੀ ਹੈ ਤੇ ਇੰਪੋਰਟੈਂਟ ਵੀ ਹੈ, ਤਾਂ ਉਹ ਇੱਕ ਉੱਚ ਅਧਿਕਾਰੀ ਹੋਊਗਾ। ਉਸ ਉੱਚ ਅਧਿਕਾਰੀ ਤੋਂ ਇਲਾਵਾ ਉਹਦੇ ਅੰਡਰ ਜਿਹੜੇ ਆਉਂਦੇ ਉਹਨਾਂ ਤੋਂ ਇਲਾਵਾ ਕੋਈ ਬੰਦਾ ਹੋਵੇ ਜਿਹੜਾ ਉਹਨੂੰ ਚੈੱਕ ਕਰ ਸਕੇ, ਰਿਸਪੌਂਸਿਬਲ ਗੌਰਮੈਂਟ ਇੰਪਲੋਈ, ਇੰਡੀਪੈਂਡੈਂਟ ਹੋਵੇ।
नहीं तो अगला दबका मार के करा लूगा भी करदा किवें नहीं तू वेरीफाई। ठीक है ना, ये चीज़ का ख्याल रखना पैंदा। ठीक है जी, देख लो 15.17 भी देख लो। In making a physical verification, the following instruction should be invariably be observed. A verification must always be made in the presence of the government employee responsible for the custody of the stores or of a responsible person deputed by him. ਹਾਂਜੀ, B. All ਹੁਣ ਇਹਦੇ ਵਿੱਚ ਕੀ ਕਹਿੰਦੇ, ਹੁਣ ਫਿਜ਼ੀਕਲ ਵੈਰੀਫਿਕੇਸ਼ਨ ਦੀ ਅਸੀਂ ਗੱਲ ਕੀਤੀ ਹੈ, ਸਾਲ 'ਚ ਇੱਕ ਵਾਰ ਕਰੂਗਾ ਐਚਓਡੀ ਜਾਂ ਉਹਦਾ ਨੁਮਾਇੰਦਾ। ਜਦੋਂ ਫਿਜ਼ੀਕਲ ਵੈਰੀਫਿਕੇਸ਼ਨ ਕਰਨੀ ਹੈ, ਕੁਝ ਇੰਸਟਰਕਸ਼ਨਾਂ ਜਿਹੜੀ ਓਬਜ਼ਰਵ ਕਰਨੀਆਂ ਹੀ ਪੈਣਗੀਆਂ। ਪਹਿਲੀ ਗੱਲ ਕਿ ਵੈਰੀਫਿਕੇਸ਼ਨ ਜਦੋਂ ਕਰਨੀ ਹੈ, ਜਿਹੜੇ ਬੰਦੇ ਨੂੰ ਸਟੋਰ ਦਾ ਜਿੰਮਾ ਦਿੱਤਾ ਹੋਇਆ ਉਹ ਬੰਦਾ ਪ੍ਰੈਜ਼ੈਂਟ ਹੋਣਾ ਚਾਹੀਦਾ, ਜਾਂ ਉਹ ਆਪਦੇ ਵੱਲੋਂ ਕੋਈ ਕਿਸੇ ਹੋਰ ਪਰਸਨ ਡਿਪਿਊਟ ਕਰਦੇ ਵੀ ਚੱਲ ਤੂੰ ਦੇਖ ਲੈ। ਉਹਦੇ ਨਾਲ ਕੀ ਹੋਊਗਾ ਵੀ ਅਗਲਾ ਕੱਲ੍ਹ ਨੂੰ ਇਹ ਇਲਜ਼ਾਮ ਨਹੀਂ ਲਾ ਸਕਦਾ ਵੀ ਇਹ ਤਾਂ ਮੇਰੇ ਵੀ ਪਹਿਲਾਂ ਹੈਗਾ ਸੀ, ਵੀ ਹੁਣ ਤੁਸੀਂ ਚੈੱਕ ਕਰਨ ਲੱਗੇ, ਵੀ ਹੋ ਸਕਦਾ ਤੁਸੀਂ ਲੁਕੋਤਾ ਹੋਵੇ, ਹੈ ਨਾ। ਉਹ ਚੀਜ਼ ਨਹੀਂ ਹੋਣੀ, ਉਹ ਚੀਜ਼ ਤੋਂ ਬਚਣ ਵਾਸਤੇ ਵੀ all discrepancies notice should be properly investigated and brought to account immediately so that the source of account may represent the true state of the source. ਹੁਣ ਜਦੋਂ ਵੈਰੀਫਿਕੇਸ਼ਨ ਹੋ ਗਈ ਤਾਂ ਕੋਈ ਕਮੀ ਪੇਸ਼ੀ ਪਾਈ ਜਾਊਗੀ, ਉਹ ਕਮੀ ਪੇਸ਼ੀ ਦੀ ਪ੍ਰੋਪਰ ਇਨਵੈਸਟੀਗੇਸ਼ਨ ਕਰਨੀ ਹੈ ਵੀ ਕਿਉਂ ਆਈ, ਕਿਵੇਂ ਆਈ, ਕੀ ਗੱਲਬਾਤ ਹੈ, ਵੀ ਸਟੋਰ ਹੁਣ ਅਨਸਰਵਿਸੇਬਲ ਤਾਂ ਨਹੀਂ ਹੋ ਗਿਆ ਜਾਂ ਡੈਮੇਜ ਤਾਂ ਨਹੀਂ ਹੋ ਗਿਆ। ਉਹਨੂੰ ਨਾਲ ਦੀ ਨਾਲ ਅਕਾਊਂਟ 'ਚ ਲੈ ਕੇ ਆਉਂਗੇ। ਠੀਕ ਹੈ, ਤਾਂ ਕਿ ਸਟੋਰ ਦੀ ਟਰੂ ਸਟੇਟ ਪਤਾ ਲੱਗ ਜੇ। ਹੁਣ ਤੁਸੀਂ ਮੰਨ ਲਓ ਰੱਖ ਰੱਖਿਆ ਵੀ ਸਾਡੇ ਕੋਲ 10 ਚੀਜ਼ਾਂ ਪਈਆਂ, ਠੀਕ ਹੈ, ਹੁਣ ਰਿਕਾਰਡ ਮੁਤਾਬਕ ਤਾਂ 10 ਚੀਜ਼ਾਂ ਪਈਆਂ, ਕਦੋਂ ਵੀ ਯੂਜ਼ ਕਰ ਲਓ, ਪਰ ਉਹਦੀ ਹਾਲਤ ਇੰਨੀ ਖਸਤਾ ਹੋ ਚੁੱਕੀ ਹੈ, ਐਕਚੁਅਲ ਵੈਰੀਫਿਕੇਸ਼ਨ ਤੇ ਪਾਇਆ ਗਿਆ ਹਾਲਤ ਖਸਤਾ ਹੋ ਗਈ, ਉਹ ਤਾਂ ਕੰਮ ਹੀ ਨਹੀਂ ਲੈ ਸਕਦੇ ਤੁਸੀਂ, ਖਰਾਬ ਹੈ ਤਾਂ, ਹੈ ਨਾ। ਤਾਂ ਉਹ ਕਹਿੰਦੇ ਵੀ ਤੁਸੀਂ ਪ੍ਰੋਪਰ ਮੇਨਟੇਨ ਰੱਖਣਾ ਉਸ ਚੀਜ਼ ਦਾ। ਹਾਂਜੀ, ਥਰਡ Shortages and damages as well as unserviceable stores should be reported immediately to the authority competent to write off the loss. ਹਾਂਜੀ, ਹੁਣ ਕੋਈ ਸ਼ਾਰਟੇਜ ਹੈ ਜਾਂ ਕੋਈ ਡੈਮੇਜ ਹੋ ਗਿਆ ਜਾਂ ਕੋਈ ਅਨਸਰਵਿਸੇਬਲ ਸਟੋਰ ਹੋ ਗਿਆ, ਹੁਣ ਉਹ ਪਿਆ ਕੀ ਕਰਦਾ ਉੱਥੇ, ਹੁਣ ਕੱਢੋ ਨਵੀਂ ਚੀਜ਼ ਆਵੇ ਹੁਣ। ਤਾਂ ਕਹਿੰਦੇ ਵੀ ਉਹ ਜਿਹੜਾ ਸਟੋਰ ਆ ਗਿਆ, ਤੁਸੀਂ ਵੈਰੀਫਿਕੇਸ਼ਨ ਤੇ ਪਾਇਆ ਕਿ ਸ਼ਾਰਟੇਜ ਹੈ ਜਾਂ ਡੈਮੇਜ ਹੈ ਜਾਂ ਅਨਸਰਵਿਸੇਬਲ ਹੈ, ਉਹਦੀ ਨਾਲ ਦੀ ਨਾਲ ਹਾਇਰ ਅਥਾਰਟੀ ਨੂੰ, ਜਿਹੜੀ ਕੰਪੀਟੈਂਟ ਅਥਾਰਟੀ ਹੈ, ਉਹਨੂੰ ਰਿਪੋਰਟ ਕਰੋ, ਤਾਂ ਕਿ ਉਹਦਾ ਜਿਹੜੇ ਬੁੱਕਸ ਦੇ ਵਿੱਚ ਉਹਦਾ ਜਿਹੜਾ ਲਾਸ ਹੈ ਉਹ ਰਾਈਟ ਆਫ ਹੋ ਸਕੇ। ਠੀਕ ਹੈ ਜੀ।